मेरी बेबे दा मेरा हथी जूड़ा करना है, ते तेल वाले हथा नू मेरे मुंह ते मलना है, ते कंघी विचों वाला नू कढ के चुल्हे विच धरना है। खौरे मेरे बापू नू मेरी दस्तार नाल किन्ना प्यार सी, हुण मैनू आप दसना पैंदा है कि मामी पहला सरदार सी। पहला मेरी कटिंग सी, ते जदों बंदा हर एक दी संगत हुंदी आ, मेरी भी माड़ी संगत सी, मैं भी उन्हां रावां ते लंघिया। मैं जो जो उन्हां रावां ते वेख्या, जो जो मैं सिख्या उन्हां रावां तों, भी अपनी लाइफ की आ, आपां जिंदगी किद्दां जीनी आ, मैं शुरू तो सारा कुछ देखिया अपनी जिंदगी, जो जो देखिया मैं उस तारे नूं लैके लिखदा। ते शुरू तो सी छोटे हुंदे ही, मैं सत्तवीं अठवीं क्लास तों मेरे हिसाब नाल मैं लिखण लग पिया सी। तुहाडा जिहड़ा स्टाइल है ना, ओह सेम इक्को जिहा ही रहिंदा, मैं हुण वी देख रिहा तुहानूं। मैं जो शुरू तो दस्तार बननी शुरू की, मेरी एक फ्रेंड सी अफगानिस्तान की, मैं मतलब वधिया साडा फ्रेंड सी, मैनू उन्हें ना एक दिन गल्लां करदे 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 मैनू कहता भी तुहानूं हरी सिंह नलूए का पता। चलो हर एक ईगो हट हुंदी, मैं कहा भी हाँ हाँ पता, मैं इदां कहता, पर मैनू पता नहीं सी उस चीज़ बारे, उन्हें पता लग गया, मैनूं पता नहीं। मैं फिर वो चीज़ सोची भी हाँ यार, एक इंसान साड़ी कौम दे विच एडा महान भी होया, मेरे नाम के पिछे भी सिंह लगता है ना, भी मैं कहा भी एक बार मैं पढ़ा तो जरूर भी साड़ी कौम च इहो जिहा इंसान भी होया भी जिहड़ा जुत्तियां झाड़ता सी, सिर्फ जाके करता भी कुछ नहीं, जुत्ती झाड़ता सी ते लोकी छड़ छुट के भज जांदे सी। फिर जदों जो जो मैं सिख इतिहास अपना पढ़िया, हरी सिंह नलूआ, महाराजा रणजीत सिंह, बंदा सिंह बहादुर, जदों इन्हां महान शख्सियतां नूं मैं पढ़िया, फिर मेरे दिल च वो जगह नहीं रही भी यार हाँ मैं जाके वाल कटाने वाली दुकान पर पवा। कहती अं हेट करते उस इंसान को, पसंद नहीं करते, पर कहती पर की करिए, सा तो कहानी गल दस्या भी रहा नहीं जाता, अं चाहते भी कल कोई यहोजा हरी सिंह नलूआ पैदा ना हो दुनिया से जरा सा फिर कब्जा कर सके, अं अपनी कौम को होर उत्साह करते, उन्होंने कहानियां दसते हैं भी इस इंसान ने इस तरह अपने हमला करके कब्जा किया। पर मैनू खुशी भी आनू दस रही आ, मेरा खून भी खोलता भी यार किड्डा महान योधा होगा भी जिहड़ा जाके कहिंदा भी चलो भी निकलो ये अफगानिस्तान च मैं आ गया। थोनू से प्रकड़ा साडा ही फर्ज है, क्योंकि साडे ते औरत दा बहुत कर्ज है, क्योंकि मां ते रब दा इक्को ही दर्ज है। बोलना ते नहीं सी, पर कुछ लोग तुहाडे बारे बकवास करी जांदे सी रेडूए ते, ते होर मैनूं तुहाडे तों कोई पीड़ थोड़ी है। ते जिहड़ा कुड़ी है तेरी चंगी फोटो ते गलत कमेंट कर जे, ਉਹ ਕੋਈ ਮਰਦ ਥੋੜੀ ਹੈ, ਉਹ ਕੋਈ ਮਰਦ ਥੋੜੀ ਹੈ। ਤੇ ਤੁਸੀਂ ਇੱਕ ਤੁਹਾਡਾ ਜਿਹੜੇ ਬੋਲ ਸਨ ਉਹ ਤੁਸੀਂ ਕਹੇ ਸੀ, ਕੁੜੀਏ ਜਿਹੜਾ ਤੇਰੀ ਚੰਗੀ ਫੋਟੋ ਥੱਲੇ ਗਲਤ ਕਮੈਂਟ ਕਰ ਜੇ ਉਹ ਮਰਦ ਥੋੜੀ ਹੈ। ਹਾਂਜੀ ਹਾਂਜੀ, ਜਦੋਂ ਤੁਸੀਂ ਇਹ ਪੋਜ਼ਿਟਿਵ ਲਿਖਦੇ ਹੋ, ਇੰਨਾ ਲਿਖਦੇ ਹੋ, ਪਰ ਅਜਿਹੀ ਇੱਕ ਕਿਹੜੀ ਕੰਟਰੋਵਰਸੀ ਤੁਹਾਡੇ ਨਾਲ ਜੁੜ ਗਈ ਕਿ ਕੁੜੀਆਂ ਦੀ ਬਾਬਤ ਤੁਸੀਂ ਲਿਖਦੇ ਹੋ ਵੀ ਉਹ ਮਰਦ ਨਹੀਂ ਜਿਹੜਾ ਤੁਹਾਡੀ ਫੋਟੋ ਥੱਲੇ ਗਲਤ ਕਮੈਂਟ ਕਰ ਜੇ? ਇਟ ਮੀਨ ਤੁਸੀਂ ਧੀਆਂ ਭੈਣਾਂ ਦੀ ਬਾਬਤ ਬਹੁਤ ਸੋਹਣੀ ਸੋਚ ਰੱਖਦੇ, ਇਹਦਾ ਮਤਲਬ ਤਾਂ ਇਹ ਹੈ। ਪਰ ਦੂਜੇ ਪਾਸੇ ਕੁਝ ਭੈਣਾਂ ਵੱਲੋਂ, ਕੁਝ ਧੀਆਂ ਵੱਲੋਂ ਤੁਹਾਡੇ ਕੋਈ ਅਜਿਹੀ ਬੋਲ ਬੋਲੇਗੇ, ਉਹਦੀ ਟਿੱਪਣੀਆਂ ਵਿੱਚ ਸ਼ਾਇਦ ਗਲਤ ਹੋਣ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਫਿਰ ਤੁਸੀਂ ਉਹਦੇ ਸੀਕੁਐਂਸ ਬਣਾਏ ਚਾਰ। ਹਾਂਜੀ ਹਾਂਜੀ, ਉਹਦਾ ਮਤਲਬ ਇਹ ਮੰਨ ਲਈਏ ਵੀ ਤੁਸੀਂ ਜਿਹੜੀ ਗੱਲ ਕਹਿਣਾ ਚਾਹੁੰਦੇ ਸੀ ਸਮਝਾ ਨਹੀਂ ਸਕੇ, ਜਾਂ ਫਿਰ ਤੁਸੀਂ ਆਪਣੀ ਉਸ ਗੱਲ ਤੇ ਦ੍ਰਿੜ ਹੋ। ਪਰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਸੀ ਉਹ 'ਚ ਵੀ ਜਿਹੜਾ ਮੈਨੂੰ ਇਹ ਚੀਜ਼ ਨਹੀਂ ਪਸੰਦ ਵੀ ਆਪਾਂ ਇਹ ਚੀਜ਼ ਨੂੰ ਸੁਧਾਰੀਏ। ਪਰ ਉਹ ਕੀ ਗੱਲ ਹੋ ਗਈ ਵੀ ਕੁੜੀਆਂ ਨੇ ਆਖਤਾ ਵੀ ਕੁਛ ਕੁੜੀਆਂ ਨੇ ਨਹੀਂ ਆਖਿਆ ਵੀ ਉਹ ਕੁਝ ਇੱਦਾਂ ਦੇ ਵਿੱਚ ਲੋਕ ਸੀ ਕੁੜੀਆਂ ਦੇ। ਚਲੋ ਮੈਂ ਭੈਣਾਂ ਦੀ ਰਿਸਪੈਕਟ ਕਰਦਾ ਸਾਰੀਆਂ ਦੀ, ਮੇਰੀਆਂ ਮੈਨੂੰ 1000 ਤੋਂ ਵੱਧ ਮੈਸੇਜ ਵੀ ਆਇਆ ਮੇਰੀਆਂ ਭੈਣਾਂ ਦਾ 2000 ਤੋਂ ਵੀ ਵੀਰੇ ਵੀ ਜਿਹੜੀ ਤੁਸੀਂ ਵੀਡੀਓ ਪਾਈ ਆ ਬਹੁਤ ਸੋਹਣੀ ਪਾਈ ਆ, ਡਿਲੀਟ ਨਹੀਂ ਹੋਣੀ ਚਾਹੀਦੀ। ਉਸੇ ਕਰਕੇ ਮੈਂ ਵੀਡੀਓ ਵੀ ਨਹੀਂ ਡਿਲੀਟ ਕੀਤੀਆਂ, ਤੁਸੀਂ ਦੇਖਿਆ ਵੀ ਹੋਣਾ। ਅਤੇ ਪਰ ਕੁਝ ਕੁ ਕੁੜੀਆਂ ਨੇ ਮਤਲਬ ਉਹ ਚੀਜ਼ ਉਹਨਾਂ ਨੂੰ ਨਹੀਂ ਪਸੰਦ ਆਈ ਵੀ ਤੂੰ ਉਹਨਾਂ ਨੂੰ ਐਂ ਲੱਗਾ ਵੀ ਇਹਨੇ ਸਾਨੂੰ ਹੀ ਬੋਲਤਾ। ਕਹਿੰਦਾ ਆਪੇ ਖੁਦ ਨੂੰ ਰੰਨ ਤੇ ਰਕਾਨ ਕਹਿਣ ਲੱਗ ਪਈ, ਚੰਗੇ ਭਲੇ ਘਰ ਦੀ ਧੀ ਬਾਬੇ ਬਾਬੇ ਕਹਿਣ ਲੱਗ ਪਈ, ਤੇ ਮੁੰਡਿਆਂ ਦੇ ਸੁਣਿਆ ਸਟਾਈਲ ਚ ਰਹਿਣ ਲੱਗ ਪਈ, ਤੇ ਸਲੂਟ ਉਹਨਾਂ ਨੂੰ ਆ ਜੋ ਰੋਜ਼ ਲਾਈਟਾਂ ਤੇ ਖੜਦੀਆਂ ਨੇ ਕਿਸਾਨੀ ਹੱਕ ਚ। ਤੇ ਕਹਿੰਦਾ ਕੱਲ ਇੱਕ ਲੱਭਦੀ ਫਿਰਦੀ ਸੀ ਵਿਊ ਪਲਾਜ ਚ ਨੱਚ ਕੇ ਵੀਡੀਓ ਬਣਾਉਣ ਦਾ, ਜਦ ਅਗਲੀ ਦੇ ਘਰ ਦੇ ਹੀ ਓਪਨ ਮਾਈਂਡਡ ਨੇ, ਫਿਰ ਸਾਨੂੰ ਹੱਕ ਥੋੜੀ ਕਿਸੇ ਨੂੰ ਕੁਝ ਕਹਿਣ ਦਾ। ਕਹਿੰਦਾ ਚਲੋ ਮੇਰੇ ਖਿਲਾਫ਼ ਪਈਆਂ ਵੀਡੀਓ ਮੈਂ ਰਿਸਪੈਕਟ ਕਰਦਾ ਉਹਨਾਂ ਦੀਆਂ ਭੈਣਾਂ ਦੀ, ਮੈਂ ਇੱਕ ਭੈਣ ਨੂੰ ਮੈਸੇਜ ਵੀ ਕੀਤਾ ਸੀ, ਮੈਨੂੰ ਕਹਿੰਦੀ ਵੀ ਵੀਰੇ ਕੋਈ ਗੱਲ ਨਹੀਂ ਆਪਾਂ ਵੀਡੀਓ ਆਪਾਂ ਕਰ ਦਿੰਦੇ ਹਾਂ, ਡਿਲੀਟ ਕਰ ਦਿੰਦੇ ਹਾਂ। ਮੈਂ ਕਿਹਾ ਨਹੀਂ ਭੈਣ ਤੁਸੀਂ ਵੀਡੀਓ ਪਾਈ ਆ ਨਾ, ਕੋਈ ਗੱਲ ਨਹੀਂ, ਤੁਸੀਂ ਕੁਝ ਸੋਚ ਕੇ ਪਾਈ ਆ ਮੇਰੇ ਖਿਲਾਫ਼, ਮੈਨੂੰ ਕੋਈ ਪ੍ਰੋਬਲਮ ਨਹੀਂ, ਕੀ ਤਾਂ ਤੁਹਾਡੀ ਵੀਡੀਓ ਨਾਲ ਕੁਝ ਹੋਰ ਚੰਗੇ ਮੈਸੇਜ ਆ ਜਾਣ। ਅਤੇ ਉਹ ਕੁੜੀ ਨੂੰ ਵੀ ਫੀਲ ਹੋਇਆ ਵੀ ਯਾਰ ਹਾਂ ਇਹ ਬੰਦੇ ਨੇ ਗਲਤ ਵੀਡੀਓ ਨਹੀਂ ਸੀ ਸਾਡੇ ਖਿਲਾਫ਼ ਪਾਈ ਕੋਈ ਵੀ। ਉਹਨੇ ਸ਼ੌਂਕ ਸ਼ੌਂਕ 'ਚ ਨਸ਼ਾ ਲਾਇਆ ਸੀ, ਫਿਰ ਇਹ ਆਦਤ ਉਸ ਤੋਂ ਛੱਡੀ ਨਾ ਗਈ,
ਤੇ ਕੱਲ ਮੋਟਰ ਤੇ ਗਿਆ ਦੁਪਹਿਰ ਦਾ, ਕਹਿੰਦੇ ਬਾਹ ਚੋਂ ਸਰਿੰਜ ਉਤੋਂ ਕੱਢੀ ਨਾ ਗਈ ਤੇ ਉਹਨੂੰ ਮਰੇ ਨੂੰ ਉਹਦੇ ਘਰਦਿਆਂ ਨਵਾਇਆ ਸੀ, ਉਹਨੂੰ ਵਿਆਹਿਆ ਸੀ, ਸਿਹਰਾ ਲਾਇਆ ਸੀ ਤੇ ਮੈਂ ਗਲ ਵਿੱਚ ਨੋਟਾਂ ਦਾ ਪਿਆ ਹਾਰ ਵੇਖਿਆ। ਕੱਲ ਮੈਂ ਸਿਵੇਂ ਸੜਦਾ ਆਪਣਾ ਯਾਰ ਦੇਖਿਆ। ਉਹ ਨਸ਼ੇ 'ਚ ਪੈ ਗਿਆ, ਇਸ ਨਸ਼ੇ 'ਚ ਪੈ ਗਿਆ, ਇਹੋ ਜਿਹਾ ਨਸ਼ੇ 'ਚ ਪਿਆ। ਪਹਿਲਾਂ ਤੂੰ ਸ਼ੌਂਕ ਸ਼ੌਂਕ ਜਿਹਾ ਸ਼ੁਰੂ ਕੀਤਾ ਵੀ ਸਵਾਦ ਸਵਾਦ 'ਚ, ਹਰ ਇੱਕ ਇਨਸਾਨ ਸਵਾਦ ਸ਼ੌਂਕ 'ਚ ਸ਼ੁਰੂ ਕਰਦਾ, ਪਰ ਉਹ ਫਿਰ ਉਹਦੀ ਆਦਤ ਬਣ ਗਈ। ਉਹ ਆਦਤ ਐਸੀ ਬਣ ਗਈ ਵੀ ਉਹ ਇਸ ਚੀਜ਼ 'ਚੋਂ ਨਿਕਲ ਨਹੀਂ ਸਕਿਆ। ਅਤੇ ਜਦੋਂ ਪਤਾ ਲੱਗਾ ਸਾਨੂੰ ਵੀ ਯਾਰ ਉਹਦੀ ਡੈਥ ਹੋ ਗਈ ਆ, ਫਿਰ ਉਹ ਫੀਲ ਇੰਨਾ ਅੰਦਰੋਂ ਰੋਣ ਆਇਆ ਵੀ ਯਾਰ ਕੀ ਹੋਇਆ। ਜਦੋਂ ਅੱਖਾਂ ਸਾਹਮਣੇ ਜਾ ਕੇ ਉਹਨੂੰ ਸੜਦੇ ਨੂੰ ਵੇਖਿਆ ਵੀ ਯਾਰ ਕੱਲ੍ਹ ਇਹ ਮੇਰੇ ਨਾਲ ਇੱਥੇ ਚੇਅਰ ਦੇ ਨਾਲ ਚੇਅਰ ਡਾਗੇ ਬੈਠਾ ਸੀ, ਅੱਜ ਉਹ ਸੜ ਰਿਹਾ ਵਾ, ਵੀ ਮੇਰਾ ਜਿਹੜਾ ਜਿਗਰੀ ਜ਼ਾਰ ਸੀ ਉਹ ਨਸ਼ੇ 'ਚ ਪੈ ਕੇ ਅੱਜ ਸਿਵਿਆਂ 'ਚ ਸੜ ਰਿਹਾ ਵਾ। ਮੇਰੇ ਜਿਹੜੇ ਦੇਸ਼ ਦਾ ਹਾਲ ਹੈ, ਮੇਰੇ ਪੰਜਾਬ ਦਾ ਜਿਹੜਾ ਹਾਲ ਆ, ਸਹੁੰਾਂ ਖਾ ਕੇ ਗੁਟਖਾ ਸਾਹਿਬ ਦੀਆਂ, ਵੀ ਮੈਂ ਉਹ 'ਚ ਰੁੜਦਾ ਪੰਜਾਬ ਦੇਖਿਆ, ਵੀ ਮੈਨੂੰ ਉਹ ਬਹੁਤ ਜ਼ਿਆਦਾ ਫੀਲ ਹੋਈ। ਮੈਂ ਉਹ ਆਪਣੀ ਫੀਲਿੰਗ ਨਾਲ ਲਿਖਿਆ ਸੀ। ਪੰਜਾਬੀ ਲੋਕ ਚੈਨਲ ਲਈ ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਪੰਜਾਬੀ ਲੋਕ ਚੈਨਲ ਦੀ ਇਹ ਪਹਿਲ ਰਹਿੰਦੀ ਹੈ ਕਿ ਸਮਾਜ ਦੇ ਵਿੱਚ ਜਿਸਨੇ ਵੀ ਕੋਈ ਸਾਡੇ ਵਾਸਤੇ ਪ੍ਰਾਪਤੀ ਕੀਤੀ, ਅਸੀਂ ਉਸ ਨੂੰ ਪੰਜਾਬੀ ਲੋਕ ਚੈਨਲ 'ਤੇ ਸਪੇਸ ਦਿੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਸ ਦੀ ਜੋ ਪਰਸਨੈਲਿਟੀ ਹੈ, ਜੋ ਉਸਨੇ ਸਮਾਜ ਦੇ ਵਾਸਤੇ ਕੁਝ ਕੀਤਾ, ਉਹਨਾਂ ਨੂੰ ਅਸੀਂ ਪੰਜਾਬੀ ਲੋਕ ਚੈਨਲ ਦੇ ਰਾਹੀਂ ਸਮਾਜ ਤੱਕ ਜ਼ਰੂਰ ਦੱਸੀਏ। ਇੱਕ ਅਜਿਹੀ ਸ਼ਖਸੀਅਤ ਨੂੰ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੀ, ਕੈਨੇਡਾ ਬੇਸਡ ਨੇ, ਜਿਨ੍ਹਾਂ ਦਾ ਨਾਮ ਸੁਖਰੂਪ ਸਿੰਘ ਹੈ। ਸੋਸ਼ਲ ਮੀਡੀਆ ਦੇ ਉੱਤੇ ਕਾਫ਼ੀ ਇਹਨਾਂ ਨੂੰ ਲੋਕ ਪਸੰਦ ਕਰਦੇ ਆ। ਇਹ ਸਭ ਤੋਂ ਵੱਡੀ ਗੱਲ, ਆਪ ਲਿਖਦੇ ਆ ਅਤੇ ਕਵਿਤਾਵਾਂ ਆਪ ਬੋਲਦੇ ਆ, ਅਤੇ ਜਿਹੜੀਆਂ ਕਵਿਤਾਵਾਂ ਹੁੰਦੀਆਂ ਨੇ ਮੋਸਟਲੀ ਉਹ ਸਮਾਜਿਕ ਵਰਤਾਰੇ ਦੇ ਨਾਲ ਹੀ ਸੰਬੰਧਿਤ ਹੋਇਆ ਕਰਦੀਆਂ। ਹਾਂਜੀ, ਮਿਲਾਉਂਦੇ ਹਾਂ ਸਰਦਾਰ ਸੁਖਰੂਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ। ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਜੀ? ਮੈਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਪੰਜਾਬੀ ਲੋਕ ਚੈਨਲ ਤੇ, ਆਪਣੇ ਸਾਰੇ ਸੰਗਤਾਂ ਦੇ, ਸਾਰੇ ਮੇਰੇ ਪਿਆਰੇ ਜਿੰਨੇ ਵੀ ਸਰੋਤੇ, ਸਾਰਿਆਂ ਦੇ ਸਾਹਮਣੇ ਮੈਨੂੰ ਰੂਬਰੂ ਕੀਤਾ, ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਭਾਈ ਤੁਹਾਡਾ ਵੀ ਤੁਸੀਂ ਮੈਨੂੰ ਕੰਟੈਕਟ ਕੀਤਾ ਤੇ ਤੁਸੀਂ ਮੈਨੂੰ ਚੈਨਲ ਦੇ ਸਾਹਮਣੇ ਪੇਸ਼ ਕੀਤਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ ਸੁਖਰੂਪ ਜੀ, ਜਿਵੇਂ ਤੁਸੀਂ ਕਵਿਤਾਵਾਂ ਲਿਖਦੇ ਹੋ, ਬੋਲਦੇ ਹੋ, ਲੋਕੀ ਤੁਹਾਨੂੰ ਬਹੁਤ ਜ਼ਿਆਦਾ ਲਾਈਕ ਕਰਦੇ, ਤੁਹਾਡੇ ਡਿਊਟ ਕਰਦੇ ਆ, ਖਾਸ ਕਰਕੇ ਟਿਕਟੋਕ ਦੇ ਉੱਤੇ। ਸਭ ਤੋਂ ਪਹਿਲੇ ਇਹ ਦੱਸੋ ਵੀ ਜੋ ਤੁਸੀਂ ਲਿਖਦੇ ਹੋ, ਜਿਵੇਂ ਤੁਹਾਡਾ ਪਿਛੋਕੜ ਜਿਹੜਾ ਸਾਹਿਤਕ ਹੈ, ਜਾਂ ਤੁਸੀਂ ਆਪ ਹੀ ਇਸ ਪਾਸੇ ਲੱਗੇ ਹੋ ਵੀ ਕੈਨੇਡਾ ਆ ਕੇ ਤੁਹਾਨੂੰ ਇਹ ਸ਼ੌਕ ਜਾਗਿਆ, ਇਹਦੇ ਬਾਰੇ ਦੱਸੋਗੇ ਪਲੀਜ਼? ਨਹੀਂ ਜੀ, ਮੈਂ ਪਹਿਲਾਂ ਸ਼ੁਰੂ ਤੋਂ, ਮੈਨੂੰ ਕਾਫੀ ਟਾਈਮ ਦਾ ਸ਼ੌਕ ਹੈ। ਪਹਿਲਾਂ ਮੇਰੀ ਕਟਿੰਗ ਸੀ, ਤੇ ਜਦੋਂ ਬੰਦਾ, ਹਰ ਇੱਕ ਦੀ ਸੰਗਤ ਹੁੰਦੀ ਆ, ਮੇਰੀ ਵੀ ਮਾੜੀ ਸੰਗਤ ਸੀ, ਮੈਂ ਵੀ ਉਹਨਾਂ ਰਾਹਾਂ ਤੇ ਲੰਘਿਆ। ਮੈਂ ਜੋ ਉਹਨਾਂ ਰਾਹਾਂ ਤੇ ਵੇਖਿਆ, ਜੋ ਮੈਂ ਸਿੱਖਿਆ ਉਹਨਾਂ ਰਾਹਾਂ ਤੋਂ, ਵੀ ਆਪਣੀ ਲਾਈਫ ਕੀ ਆ, ਆਪਾਂ ਜ਼ਿੰਦਗੀ ਕਿੱਦਾਂ ਜੀਣੀ ਆ, ਮੈਂ ਸ਼ੁਰੂ ਤੋਂ ਸਾਰਾ ਕੁਝ ਦੇਖਿਆ ਆਪਣੀ ਜ਼ਿੰਦਗੀ, ਜੋ ਦੇਖਿਆ ਮੈਂ ਉਸ ਅਵਤਾਰੇ ਨੂੰ ਲੈ ਕੇ ਲਿਖਦਾ। ਤੇ ਸ਼ੁਰੂ ਤੋਂ ਅਸੀਂ ਛੋਟੇ ਹੁੰਦੇ ਹੀ, ਮੈਂ ਸੱਤਵੀਂ ਅੱਠਵੀਂ ਕਲਾਸ ਤੋਂ ਮੇਰੇ ਹਿਸਾਬ ਨਾਲ ਮੈਂ ਲਿਖਣ ਲੱਗ ਪਿਆ ਸੀ। ਉਸ ਤੋਂ ਬਾਅਦ ਮੈਂ ਫਿਰ ਲਿਖਦਾ ਮੇਰੇ ਕੋਲ ਬਹੁਤ ਕੁਛ ਇੱਦਾਂ ਲਿਖਦਾ ਲਿਖਿਆ ਪਿਆ ਸੀ। ਉਹ ਫਿਰ ਜਿਉਂ ਮੈਂ ਹੁਣ ਬਾਹਰ ਕੰਟਰੀ 'ਚ ਆਇਆ, ਮੈਨੂੰ ਲੱਗਾ ਵੀ, ਮੈਨੂੰ ਬੋਲ ਕੇ ਮੇਰੇ ਫਰੈਂਡ ਸਰਕਲ ਨੇ ਆਖਿਆ ਵੀ ਯਾਰ ਤੂੰ ਇੰਨਾ ਵਧੀਆ ਲਿਖਦਾ, ਜਾਂ ਕੁਛ ਵੀ, ਚਲੋ ਮੈਨੂੰ ਨਹੀਂ ਪਤਾ ਮੈਂ ਵਧੀਆ ਲਿਖਦਾ, ਪਰ ਆਪਣੇ ਫਰੈਂਡ ਸਰਕਲ ਜ਼ਰੂਰ ਪਸੰਦ ਕਰਦਾ ਹੁੰਦਾ ਵੀ ਤੂੰ ਇੱਕ ਵਾਰ ਬੋਲ ਕੇ ਪਾ ਤੇ ਸਹੀ। ਉਹ ਫਿਰ ਮੈਂ ਇੱਕ ਦਿਨ ਆਪਣੀ ਵੀਡੀਓ ਟਿਕਟੋਕ ਤੇ ਇੰਸਟਾਗ੍ਰਾਮ ਤੇ ਪਾਈ ਤੇ ਉਹ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਈ। ਜਿਵੇਂ ਮੈਨੂੰ ਮੈਸੇਜ ਆਏ ਵੀ ਵੀਰੇ ਤੁਸੀਂ ਬਹੁਤ ਵਧੀਆ ਲਿਖਦੇ ਹੋ, ਤੁਸੀਂ ਹੋਰ ਵੀਡੀਓ ਪਾਓ। ਤੇ ਲਿਖਦਾ ਤੇ ਮੈਂ ਕਾਫੀ ਟਾਈਮ ਤੋਂ ਸੀ, ਤੇ ਬਸ ਸਵੱਬ ਹੁਣ ਬਣਿਆ ਵੀ ਚਲੋ ਸਾਰੇ ਸਾਹਮਣੇ ਕਲਾਉਂਦਾ। ਹਾਂਜੀ, ਤੁਹਾਡਾ ਜਿਹੜਾ ਸਟਾਈਲ ਹੈ ਨਾ, ਉਹ ਸੇਮ ਇੱਕੋ ਜਿਹਾ ਰਹਿੰਦਾ, ਮੈਂ ਹੁਣ ਵੀ ਦੇਖ ਰਿਹਾ ਤੁਹਾਨੂੰ, ਸਿਰ ਤੇ ਦਸਤਾਰ ਹੁੰਦੀ ਹੈ, ਮੋਸਟਲੀ ਤੁਹਾਡੀ ਇੱਕੋ ਲੋਕੇਸ਼ਨ ਹੁੰਦੀ ਹੈ ਤੇ ਗਲ ਦੇ ਵਿੱਚ ਤੁਹਾਡੇ ਪਰਨਾ ਹੁੰਦਾ। ਖਾਸ ਸਟੇਟਸ ਸਿੰਬਲ ਤੁਸੀਂ ਇਸ ਤਰ੍ਹਾਂ ਰੱਖਿਆ ਜਾਂ ਇਹਦੇ ਪਿੱਛੇ ਕੋਈ ਬਿਹਾਇੰਡ ਸਟੋਰੀ ਹੈ? ਨਹੀਂ ਜੀ, ਗੱਲ 'ਚ ਜਿਹੜਾ ਪਰਨਾ ਵਾ, ਇਹਦਾ ਰੀਜ਼ਨ ਇਹੋ ਆ ਜੀ, ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਹਰ ਇੱਕ ਦੀ ਸੰਗਤ ਜਿਸ ਤਰ੍ਹਾਂ ਦੀ ਹੁੰਦੀ ਹੈ ਨਾ, ਮੈਂ ਜਦੋਂ ਸ਼ੁਰੂ ਤੋਂ ਦਸਤਾਰ ਬੰਨਣੀ ਸ਼ੁਰੂ ਕੀਤੀ, ਮੇਰੀ ਇੱਕ ਫਰੈਂਡ ਸੀ ਅਫਗਾਨਿਸਤਾਨ ਦੀ ਸੀ, ਤੇ ਮੈਂ ਉਹਦੇ ਨਾਲ ਮਤਲਬ ਵਧੀਆ ਸਾਡਾ ਫਰੈਂਡ ਸੀ। ਮੈਨੂੰ ਉਹਨੇ ਨਾ ਇੱਕ ਦਿਨ ਗੱਲਾਂ ਕਰਦੇ ਮੈਨੂੰ ਕਹਿਤਾ ਵੀ ਤੁਹਾਨੂੰ ਹਰੀ ਸਿੰਘ ਨਲੂਏ ਦਾ ਪਤਾ? ਤੇ ਚਲੋ ਹਰ ਇੱਕ ਨੂੰ ਈਗੋ ਹਰਟ ਹੁੰਦੀ, ਮੈਂ ਕਿਹਾ ਵੀ ਹਾਂ ਪਤਾ, ਮੈਂ ਇੱਦਾਂ ਕਹਿਤਾ, ਪਰ ਮੈਨੂੰ ਪਤਾ ਨਹੀਂ ਸੀ ਉਹ ਚੀਜ਼ ਬਾਰੇ। ਉਹਨੂੰ ਪਤਾ ਲੱਗ ਗਿਆ ਮੈਨੂੰ ਪਤਾ ਨਹੀਂ। ਉਹਨੇ ਮੈਨੂੰ ਆਖਿਆ ਵੀ ਕਹਿੰਦੀ ਤੈਨੂੰ ਹਰੀ ਸਿੰਘ ਨਲੂਏ ਬਾਰੇ ਪਤਾ ਹੋਣਾ ਚਾਹੀਦਾ, ਤੇ ਮੈਂ ਦੱਸ ਤੂੰ ਕੀ ਦੱਸ ਕੀ ਹਰੀ ਸਿੰਘ ਨਲੂਆ? ਉਹਨੇ ਮੈਨੂੰ ਆਖਿਆ ਕਹਿੰਦੀ ਵੀ ਹਰੀ ਸਿੰਘ ਨਲੂਆ ਉਹ ਇਨਸਾਨ ਸੀ ਜਦੋਂ ਸਾਡੇ ਅਫਗਾਨਿਸਤਾਨ ਚ ਆਣ ਕੇ ਬਾਹਰ ਜੁੱਤੀ ਝਾੜ ਦਿੰਦਾ ਸੀ ਨਾ ਅਫਗਾਨਿਸਤਾਨ ਤੋਂ, ਤੇ ਸਾਡੇ ਲੋਕ ਸ਼ਟਰ ਸੁੱਟ ਕੇ ਭੱਜ ਜਾਂਦੇ ਹੁੰਦੇ ਸੀ ਵੀ ਹਰੀ ਸਿੰਘ ਨਲੂਆ ਆ ਗਿਆ, ਹਰੀ ਸਿੰਘ ਨਲੂਆ ਆ ਗਿਆ। ਕਹਿੰਦੀ ਇੱਕ ਇਨਸਾਨ ਸੀ ਉਹ,
ਪਰ ਉਹਦਾ ਡਰ ਇੰਨਾ ਸੀ ਸਿੱਖ ਕੌ ਸਿੱਖਾਂ ਦੇ ਨਾਲ ਉਹਦੇ ਨਾਲ ਇੰਨਾ ਵਧੀਆ ਸੰਬੰਧ ਸੀ ਲੋਕੀ ਡਰਦੇ ਸੀ ਉਸ ਤੋਂ ਤੇ ਮੈਂ ਫਿਰ ਉਹ ਚੀਜ਼ ਸੋਚੀ ਵੀ ਹਾਂ ਯਾਰ ਇੱਕ ਇਨਸਾਨ ਸਾਡੀ ਕੌਮ ਦੇ ਵਿੱਚ ਏਡਾ ਮਹਾਨ ਵੀ ਹੋਇਆ ਮੇਰੇ ਨਾਮ ਦੇ ਪਿੱਛੇ ਵੀ ਸਿੰਘ ਲੱਗਦਾ ਹਨਾ ਵੀ ਮੈਂ ਕਿਹਾ ਵੀ ਇੱਕ ਵਾਰ ਮੈਂ ਪੜ੍ਹਾ ਤੇ ਜ਼ਰੂਰ ਵੀ ਸਾਡੀ ਕੌਮ 'ਚ ਇਹੋ ਜਿਹਾ ਇਨਸਾਨ ਵੀ ਹੋਇਆ ਵੀ ਜਿਹੜਾ ਜੁੱਤੀਆਂ ਝਾੜਦਾ ਸੀ ਸਿਰਫ ਜਾ ਕੇ ਕਰਦਾ ਵੀ ਕੁਛ ਨਹੀਂ ਜੁੱਤੀ ਝਾੜਦਾ ਸੀ ਤੇ ਲੋਕੀ ਛੱਡ ਛੁੱਟ ਕੇ ਭੱਜ ਜਾਂਦੇ ਸੀ ਫਿਰ ਜਦੋਂ ਜਿਉਂ ਜਿਉਂ ਮੈਂ ਸਿੱਖ ਇਤਿਹਾਸ ਆਪਣਾ ਪੜ੍ਹਿਆ ਹਰੀ ਸਿੰਘ ਨਲੂਆ ਮਹਾਰਾਜ ਰਣਜੀਤ ਸਿੰਘ ਬੰਦਾ ਸਿੰਘ ਬਹਾਦਰ ਜਦੋਂ ਇਹਨਾਂ ਮਹਾਨ ਸ਼ਖਸੀਅਤਾਂ ਨੂੰ ਮੈਂ ਪੜ੍ਹਿਆ ਫਿਰ ਮੇਰੇ ਦਿਲ 'ਚ ਉਹ ਜਗ੍ਹਾ ਹੀ ਨਹੀਂ ਰਹੀ ਵੀ ਯਾਰ ਹਾਂ ਮੈਂ ਜਾ ਕੇ ਵਾਲ ਕਟਾਉਣ ਵਾਲੀ ਦੁਕਾਨ 'ਤੇ ਬਹਾਂ ਅਤੇ ਮੈਂ ਵੱਖਰੇ ਵੱਖਰੇ ਢੰਗ ਨਾਲ ਆਪਣੇ ਆਪਣੇ ਪੇਜ 'ਚ ਵਿਖਾਵਾਂ ਪਰ ਮੇਰੇ ਦਿਲ 'ਚ ਜਿਹੜੀ ਚੀਜ਼ ਮੈਨੂੰ ਫੀਲ ਹੋਈ ਉਸ ਤੋਂ ਬਾਅਦ ਮੈਂ ਪੜ੍ਹਦਾ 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 ਮੇਰੇ ਦਿਲ ਨੂੰ ਇੰਨੇ ਕੁ ਜ਼ਖਮ ਹੋਏ ਵੀ ਯਾਰ ਸਾਡਾ ਸਿੱਖ ਇਤਿਹਾਸ ਕਿੱਧਰ ਚਲੇ ਗਿਆ ਅਸੀਂ ਕਿੱਧਰ ਆ ਗਏ ਅਤੇ ਮੈਨੂੰ ਬੜੀ ਆਪਣੇ ਆਪ ਨੂੰ ਫੀਲ ਹੋਈ ਫਿਰ ਉਹਨੇ ਮੈਨੂੰ ਹੋਰ ਵੀ ਕੁਝ ਇਹੋ ਜਿਹੀਆਂ ਚੀਜ਼ਾਂ ਦੱਸੀਆਂ ਵੀ ਜਿਸ ਨਾਲ ਮੈਨੂੰ ਸ਼ਰਮ ਵੀ ਬਹੁਤ ਆਈ ਵੀ ਯਾਰ ਇੱਕ ਅਫਗਾਨਿਸਤਾਨ ਦੀ ਕੁੜੀ ਆ ਮੇਰੀ ਭੈਣ ਆ ਮੇਰੀ ਫਰੈਂਡ ਆ ਉਹ ਮੈਨੂੰ ਇਹ ਚੀਜ਼ਾਂ ਦੱਸ ਰਹੀ ਆ ਵੀ ਤੁਹਾਡਾ ਹਰੀ ਸਿੰਘ ਨਲੂਆ ਇਹ ਆ ਕਿ ਜਾਂ ਮੈਨੂੰ ਦੱਸਣਾ ਚਾਹੀਦਾ ਸੀ ਉਹਨੂੰ ਵੀ ਸਾਡੀ ਕੌਮ ਜਿਹੜਾ ਹਰੀ ਸਿੰਘ ਨਲੂਆ ਸੀ ਉਹ ਤੁਹਾਡੇ ਅਫਗਾਨਿਸਤਾਨ 'ਤੇ ਰਾਜ ਕਰਕੇ ਆਇਆ ਉਹ ਮੈਨੂੰ ਕਹਿੰਦੀ ਕਹਿੰਦੀ ਸਾਡੇ ਅਫਗਾਨਿਸਤਾਨ 'ਤੇ ਅੱਜ ਤੱਕ ਕੋਈ ਹਮਲਾ ਨਹੀਂ ਕਰ ਸਕਿਆ ਕੋਈ ਕਬਜ਼ਾ ਨਹੀਂ ਕਰ ਸਕਿਆ ਕੋਈ ਅਮੈਰੀਕਾ ਨਹੀਂ ਕੋਈ ਵੱਡੀਆਂ ਤੋਂ ਵੱਡੀਆਂ ਕੰਟਰੀਆਂ ਨਹੀਂ ਕਹਿੰਦੀ ਇੱਕੋ ਹਰੀ ਸਿੰਘ ਨਲੂਆ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਸੀ ਉਹ ਕਹਿੰਦੀ ਚਾਰ ਕੁ ਸੈਨਿਕ ਲੈ ਕੇ ਆਉਂਦਾ ਸੀ ਕਹਿੰਦੀ ਅਸੀਂ ਹੇਟ ਕਰਦੇ ਹਾਂ ਉਸ ਇਨਸਾਨ ਨੂੰ ਇਹ ਪਸੰਦ ਨਹੀਂ ਕਰਦੇ ਪਰ ਕਹਿੰਦੀ ਪਰ ਕੀ ਕਰੀਏ ਸਾਡੇ ਤੋਂ ਉਹਦੀ ਕਹਾਣੀ ਗੱਲ ਦੱਸਿਆ ਵੀ ਰਿਹਾ ਨਹੀਂ ਜਾਂਦਾ ਅਸੀਂ ਚਾਹੁੰਦੇ ਹਾਂ ਵੀ ਕੱਲ੍ਹ ਨੂੰ ਕੋਈ ਇਹੋ ਜਿਹਾ ਹਰੀ ਸਿੰਘ ਨਲੂਆ ਪੈਦਾ ਨਾ ਹੋਵੇ ਦੁਨੀਆ 'ਤੇ ਜਿਹੜਾ ਸਾਡੇ 'ਤੇ ਫਿਰ ਕਬਜ਼ਾ ਕਰ ਸਕੇ ਅਸੀਂ ਆਪਣੀ ਕੌਮ ਨੂੰ ਹੋਰ ਉਤਸ਼ਾਹ ਕਰਦੇ ਉਹਨਾਂ ਨੂੰ ਕਹਾਣੀਆਂ ਦੱਸਦੇ ਹਾਂ ਵੀ ਇਸ ਇਨਸਾਨ ਨੇ ਇਸ ਤਰ੍ਹਾਂ ਆਪਣੇ 'ਤੇ ਹਮਲਾ ਕਰਕੇ ਕਬਜ਼ਾ ਕੀਤਾ ਪਰ ਮੈਨੂੰ ਖੁਸ਼ੀ ਵੀ ਆ ਵੀ ਉਹ ਮੈਨੂੰ ਦੱਸ ਰਹੀ ਆ ਮੇਰਾ ਖੂਨ ਵੀ ਖੋਲਦਾ ਵੀ ਯਾਰ ਕਿੱਡਾ ਮਹਾਨ ਯੋਧਾ ਹੋਊਗਾ ਵੀ ਜਿਹੜਾ ਜਾ ਕੇ ਕਹਿੰਦਾ ਵੀ ਚਲੋ ਵੀ ਨਿਕਲੋ ਇਹ ਅਫਗਾਨਿਸਤਾਨ 'ਚ ਮੈਂ ਆ ਗਿਆ ਹਨਾ ਵੀ ਉਹ ਚੀਜ਼ ਨੇ ਮੈਨੂੰ ਆਪਣੇ ਆਪ ਨੂੰ ਵਧੀਆ ਕੀਤਾ ਫਿਰ ਉਸ ਚੀਜ਼ ਤੋਂ ਮੈਂ ਸਿੱਖ ਕੇ ਫਿਰ ਮੈਂ ਸਰਦਾਰ ਬਣਿਆ ਜੀ ਤੇ ਮਹਾਰਾਜ ਦੀ ਕਿਰਪਾ ਹੋਈ ਆ ਤੇ ਆਮ ਕਰਕੇ ਇੱਕ ਕਹਾਵਤ ਵੀ ਅਫਗਾਨਿਸਤਾਨ ਦੀ ਮਸ਼ਹੂਰ ਮੰਨੀ ਗਈ ਹੈ ਹਰੀ ਸਿੰਘ ਨਲੂਆ ਦੀ ਬਾਬਤ ਚੁੱਪ ਸਾ ਬਚਿਆ ਹਰੀਆ ਰਾਗਲਾ ਬਚਿਆ ਚੁੱਪ ਕਰ ਜਾ ਹਰੀ ਸਿੰਘ ਨਲੂਆ ਆ ਗਿਆ ਇਹ ਬੜੀ ਵੱਡੀ ਕਹਾਵਤ ਉੱਥੇ ਮਸ਼ਹੂਰ ਹੈ ਤੁਸੀਂ ਕਿਹਾ ਵੀ ਮੈਂ ਫੀਲ ਕੀਤਾ ਜਿੰਨਾ ਕੁਛ ਤੁਸੀਂ ਲਿਖਦੇ ਹੋ ਇਹ ਤੁਹਾਡੀ ਫੀਲਿੰਗ ਦੇ ਆਧਾਰਤ ਹੁੰਦਾ ਵੀ ਜੋ ਤੁਹਾਡੇ ਨਾਲ ਵਾਪਰਦਾ ਉਹ ਜਾਂ ਫਿਰ ਜੋ ਤੁਸੀਂ ਸਮਾਜ 'ਚ ਆਲੇ ਦੁਆਲੇ ਦੇਖਦੇ ਹੋ ਉਹਦੇ ਆਧਾਰਤ ਲਿਖਦੇ ਹੋ ਇਹ ਨਾ ਜੀ ਮੇਰੇ ਤੇ ਦੋਵਾਂ ਚੀਜ਼ਾਂ ਦੱਸ ਰਹੀ ਆ ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਫੀਲ ਹੁੰਦਾ ਤੇ ਜਾਂ ਮੈਂ ਆਪਣੇ ਆਪ ਤੇ ਲਿਖਦਾ ਹੁਣ ਮੈਨੂੰ ਜੋ ਮਹਿਸੂਸ ਹੁੰਦਾ ਹੁਣ ਮੈਂ ਤੁਸੀਂ ਸੁਣਿਆ ਵੀ ਹੋਣਾ ਵੀ ਮੈਂ ਪਹਿਲਾਂ ਸਰਦਾਰ ਸੀ ਮੈਨੂੰ ਆਪ ਦੱਸਣਾ ਪੈਂਦਾ ਹਨਾ ਮੈਂ ਉਹ ਬੋਲ ਕੇ ਪਾਇਆ ਉਹ ਸੀ ਮੇਰੀ ਫੀਲਿੰਗ ਮੇਰਾ ਮੈਂ ਨਸ਼ੇ ਤੇ ਪਾਇਆ ਵੀ ਮੇਰਾ ਮੈਂ ਸਿਵੇਂ ਸੜਦਾ ਆਪਣਾ ਯਾਰ ਦੇਖਿਆ ਉਹ ਮੇਰੀ ਆਪਦੀ ਫੀਲਿੰਗ ਸੀ ਹੁਣ ਇੱਕ ਮੈਂ ਤੁਸੀਂ ਵੀ ਸੁਣਿਆ ਹੋਣਾ ਵੀ ਦੀਪ ਗਲੇ ਤੇ ਬਹੁਤ ਚਰਚਾ ਚੱਲ ਰਹੀ ਉਹ ਮੈਂ ਇੱਕ ਆਪਣੇ ਸਮਾਜ ਨੂੰ ਆਪਣੀ ਜਿਹੜੀ ਮੇਰੀ ਜਿਹੜੀ ਜਨਰੇਸ਼ਨ ਹੈ ਮੇਰੇ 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 ਹਾਣ ਬਰਾਬਰ ਦੇ ਮੇਰੇ ਭੈਣ ਭਰਾ ਵਾ ਮੇਰੀ ਕੌਮ ਹੈ ਜਿਹੜੀ ਉਹ ਕਿਸ ਪਾਸੇ ਤੁਰ ਰਹੀ ਹੈ ਮੈਂ ਉਹ ਸਮਾਜ ਵੇਖ ਕੇ ਲਿਖਿਆ ਕੁਝ ਮੈਂ ਆਪਣੀਆਂ ਫੀਲਿੰਗਾਂ ਲਿਖੀਆਂ ਵਾ ਕੁਝ ਮੈਂ ਆਪਣਾ ਸਮਾਜ ਨੂੰ ਦੇਖਿਆ ਉਹ ਸਮਾਜ ਦੇ ਵਿੱਚ ਜੋ ਚੱਲ ਰਿਹਾ ਮੈਂ ਉਹ ਵੇਖ ਕੇ ਲਿਖਿਆ ਤੁਸੀਂ ਦੱਸਿਆ ਹੁਣ ਮੈਨੂੰ ਆਪ ਦੱਸਣਾ ਪੈਂਦਾ ਕਿ ਮੈਂ ਵੀ ਪਹਿਲੇ ਸਰਦਾਰ ਸਾਂ ਇਹ ਤੁਸੀਂ ਬਹੁਤ ਤੁਹਾਡਾ ਮੇਰੇ ਖਿਆਲ ਸਭ ਤੋਂ ਵੱਧ ਡਿਊਟ ਹੋਇਆ ਸਭ ਤੋਂ ਵੱਧ ਚਰਚਾ ਚ ਆਇਆ ਸਾਡੇ ਦਰਸ਼ਕਾਂ ਨੂੰ ਸੁਣਾ ਸਕਦੇ ਹੋ ਇਹ ਬੋਲ ਜਿਹੜੇ ਹੈਗੇ ਆ ਬਿਲਕੁਲ ਬਿਲਕੁਲ ਜੀ ਮੈਂ ਸੁਣਾ ਸਕਦਾ ਉਹ ਮੈਂ ਜਿਹੜੀ ਫੀਲਿੰਗ ਮੇਰੇ ਮੈਂ ਆਪਣੀ ਫੀਲਿੰਗ ਲਿਖੀ ਸੀ ਉਹ ਕਹਿੰਦਾ ਵੀ ਮੇਰੀ ਮਾਂ ਦਾ ਹੱਥੀ ਜੂੜਾ ਕਰਨਾ ਤੇ ਮੇਰੇ ਤੇਲ ਵਾਲੇ ਹੱਥਾਂ ਨੂੰ ਮੇਰੇ ਮੂੰਹ ਤੇ ਮਾਲਾਂ ਤੇ ਕੰਘੀ ਵਿੱਚੋਂ ਵਾਲਾਂ ਨੂੰ ਕੱਢ ਕੇ ਚੁੱਲ੍ਹੇ ਵਿੱਚ ਧਰਨਾ ਖੋਰੇ ਮੇਰੇ ਬਾਪੂ ਨੂੰ ਮੇਰੀ ਦਸਤਾਰ ਨਾਲ ਕਿੰਨਾ ਪਿਆਰ ਸੀ ਹੁਣ ਮੈਨੂੰ ਆਪ ਦੱਸਣਾ ਪੈਂਦਾ ਕਿ ਮੈਂ ਵੀ ਪਹਿਲਾਂ ਸਰਦਾਰ ਸੀ ਤੇ ਘਰ ਦੇ ਮੰਨਦੇ ਨਹੀਂ ਸੀ ਵਾਲ ਕਟਾਉਣ ਨੂੰ ਬਹਾਨਾ ਮਾਰਨਾ ਪਿਆ ਮਾਈਗ੍ਰੇਨ ਦੇ ਅਟੈਕ ਦਾ ਤੇ ਮੇਰੀ ਦਾਦੀ ਦਾ ਜੱਸ ਨਾਮ ਰੱਖਿਆ ਮੈਨੂੰ ਪਸੰਦ ਨਹੀਂ ਕਿਉਂਕਿ ਟ੍ਰੈਂਡ ਚੱਲਦਾ ਪਿਆ ਸੀ ਮਿਸਟਰ ਜੈਕ ਦਾ ਤੇ ਜਿਹੜਾ ਪੱਗ ਵੀ ਮੀਟਰਾਂ ਨਾਲ ਲੈਂਦਾ ਸੀ ਦੁਕਾਨ ਤੋਂ ਕੱਲ੍ਹ ਕਹਿੰਦਾ ਲੱਭਦਾ ਫਿਰਦਾ ਸੀ ਟੋਪੀ ਸਿਰ ਦੇ ਸਹਿਜ ਦੀ ਹੁਣ ਮੈਨੂੰ ਆਪ ਦੱਸਣਾ ਪੈਂਦਾ ਹੈ ਕਿ ਮੈਂ ਵੀ ਪਹਿਲਾਂ ਸਰਦਾਰ ਸੀ ਹੁਣ ਮੈਨੂੰ ਆਪ ਦੱਸਣਾ ਪੈਂਦਾ ਹੈ ਕਿ ਮੈਂ ਵੀ ਪਹਿਲਾਂ ਸਰਦਾਰ ਸੀ ਇਹ ਤੁਹਾਡੀ ਫੀਲਿੰਗ ਸੀ ਤੁਹਾਡੇ ਨਾਲ ਜਿਵੇਂ ਤੁਸੀਂ ਕਿਹਾ ਮੇਰੇ ਮਾਤਾ ਜੀ ਤੇਲ ਜੂੜੇ ਲਗਾਉਂਦੇ ਸੀ ਮੇਰਾ ਪਿਓ ਦਸਤਾਰ ਲੈ ਕੇ ਇਹ ਤੁਹਾਡੇ ਨਾਲ ਵਾਪਰਿਆ ਹੋਇਆ ਸਾਰਾ ਕੁਝ ਬਿਲਕੁਲ ਜੀ ਜਿਸ ਤਰ੍ਹਾਂ ਹੁਣ ਹਰ ਇੱਕ ਮਾਂ ਨੂੰ ਇਹ ਹੁੰਦਾ ਵੀ ਮਾਂ ਦਾ ਪਿਆਰ ਇੱਦਾਂ ਹੁੰਦਾ ਵੀ ਤੇਲ ਜਿਹਨੂੰ ਸਿਰ ਨੂੰ ਲਾ ਕੇ ਵਾਲ ਵਾ ਕੇ ਉਹਦੇ ਹੱਥਾਂ ਨੂੰ ਤੇਲ ਲੱਗਾ ਹੁੰਦਾ ਉਹਨੂੰ ਆਦਤ ਹੁੰਦੀ ਹੈ ਵੀ ਇਹ ਇਹਦੇ ਮਲ ਦਵਾਂ ਬਸ ਦਬਦਾ ਫੜ ਕੇ ਮੂੰਹ ਤੇ ਮਲ ਦਿੰਦੀ ਆਪਾਂ ਕਹਿੰਦੇ ਨਹੀਂ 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 ਆਪਣੇ ਨਾ ਉਹਨੂੰ ਆਦਤ ਹੁੰਦੀ ਵੀ ਮੂੰਹ ਤੇ ਮਲਾਂ ਫਿਰ ਉਹ ਚੀਜ਼ਾਂ ਮੈਂ ਵੇਖਦਾ ਸੀ ਵੀ ਹਾਂ ਮੈਨੂੰ ਯਾਦ ਆਉਂਦੀ ਸੀ ਵੀ ਮੇਰੀ ਮਾਂ ਮੇਰਾ ਸਿਰ ਤੋਂ ਵਾਲ ਵਾ ਕੇ ਕੰਘੀ 'ਚੋਂ ਵਾਲ ਕੱਢ ਕੇ ਖੁਸ਼ੀ ਕਰਕੇ ਚੁੱਲ੍ਹੇ ਸੁੱਟਣ ਜਾਂਦੀ ਜਾਂ ਪੈਂਦ ਚੜਾਉਂਦੀ ਹੁੰਦੀ ਸੀ ਚੁੱਲ੍ਹੇ ਸੁੱਟਦੀ ਸੀ ਤੇ ਮੈਂ ਜਦੋਂ ਦਸਤਾਰ ਬੰਨਦਾ ਹਾਂ ਮੇਰਾ ਪਿਓ ਕਹਿੰਦਾ ਨਹੀਂ ਵਾਹ ਯਾਰ ਕਿੰਨੀ ਸੋਹਣੀ ਮੇਰੇ ਪੁੱਤ ਦੇ ਦਸਤਾਰ ਲੱਗਦੀ ਹੈ ਵੀ ਮੇਰੇ ਪਿਓ ਨੂੰ ਕਿੰਨੀ ਪਿਆਰੀ ਲੱਗਦੀ ਹੋਊਗੀ ਮੇਰੀ ਦਸਤਾਰ ਜਿਹੜੀ ਅੱਜ ਮੈਂ ਕਟਾਤੀ ਹੈ ਹਨਾ ਵੀ ਮੈਂ ਕਟਿੰਗ ਕਰਾਤੀ ਸੀ ਹਨਾ ਤੇ ਮੈਨੂੰ ਉਹ ਫੀਲ ਹੁੰਦਾ ਵੀ ਯਾਰ ਮੇਰੇ ਪਿਓ ਨੂੰ ਕਿੰਨਾ ਪਿਆਰ ਹੋਊਗਾ ਮੇਰੀ ਦਸਤਾਰ
ਤੇ ਹੁਣ ਮੈਨੂੰ ਆਪ ਦੱਸਣਾ ਪੈਂਦਾ ਲੋਕਾਂ ਨੂੰ ਜਾ ਵੀ ਜੇ ਕੋਈ ਗੱਲ ਕਰਦਾ ਯਾਰ ਮੇਰੇ ਪਹਿਲਾਂ ਵਾਪ ਸੀ ਮੈਂ ਸਰਦਾਰ ਸੀ ਉਹਦੇ ਵਿੱਚ ਮੈਨੂੰ ਆਪ ਦੱਸਣਾ ਪੈਂਦਾ ਵੀ ਮੈਂ ਵੀ ਵੀਰੇ ਸਰਦਾਰ ਸੀ ਪਹਿਲਾਂ ਵੀ ਮੈਨੂੰ ਵੇਖ ਕੇ ਕੋਈ ਨੀ ਸਰਦਾਰ ਕਹਿੰਦਾ ਪਰ ਮੈਨੂੰ ਆਪ ਦੱਸਣਾ ਪੈਂਦਾ ਵੀ ਯਾਰ ਮੈਂ ਵੀ ਸਰਦਾਰ ਹਾਂ ਮੇਰੇ ਵੀ ਜੂੜਾ ਸੀ ਮੈਂ ਇੰਨੇ ਚ ਕਟਾ ਲਿਆ ਮੈਂ ਵੀ ਪਹਿਲਾਂ ਪੱਗ ਪਾਉਂਦਾ ਸੀ ਸਕੂਲ ਟਾਈਮ ਕਾਲਜ ਟਾਈਮ ਆਪ ਦੱਸਣਾ ਪੈਂਦਾ ਸੀ ਉਹ ਮੈਨੂੰ ਬੈਡ ਫੀਲ ਹੁੰਦਾ ਸੀ ਵੀ ਯਾਰ ਮੈਂ ਆਪ ਦੱਸ ਰਿਹਾ ਲੋਕਾਂ ਨੂੰ ਕਿ ਜਾਂ ਮੇਰੀ ਪਹਿਚਾਣ ਹੀ ਹੋਣੀ ਚਾਹੀਦੀ ਹੈ ਵੀ ਮੈਨੂੰ ਕੋਈ ਆਖੇ ਹਾਂ ਵੀ ਸਰਦਾਰ ਜੀ ਕੀ ਹਾਲ ਚਾਲ ਨੇ ਤੇ ਫਿਰ ਮੈਨੂੰ ਆਪ ਦੱਸਣਾ ਪੈਂਦਾ ਉਹ ਸ਼ਰਮ ਆ ਰਹੀ ਹੈ ਮੈਨੂੰ ਇੱਕ ਤੁਹਾਡੀ ਹੋਰ ਜਿਹੜੇ ਬੋਲ ਨੇ ਉਹ ਵੀ ਕਾਫੀ ਲੋਕਾਂ ਨੇ ਮਕਬੂਲ ਹੋਏ ਕਾਫੀ ਸੁਣੇ ਹੈਗੇ ਆ ਤੂੰ ਸੱਚ ਕਹਿੰਦੀ ਸੀ ਮਾਂ ਮੈਂ ਤੇਰੇ ਕਹਿਣੇ ਚੋਂ ਬਾਹਰ ਹੋ ਗਿਆ ਇਹਦੇ ਬਾਰੇ ਕੁਝ ਦੱਸੋਗੇ ਵੀ ਤੁਸੀਂ ਕਿਸ ਤਰ੍ਹਾਂ ਲਿਖਿਆ ਇਹ ਕਿਹੜੀ ਫੀਲਿੰਗ ਸੀ ਉਸ ਵੇਲੇ ਤੁਸੀਂ ਕਿਹੜੇ ਮਾਹੌਲ ਵਿੱਚ ਸੀ ਉਹ ਜੀ ਉਹੀ ਗੱਲ ਨਾ ਵੀ ਜਦੋਂ ਆਪਾਂ ਜਵਾਨ ਹੁੰਦੇ ਹਾਂ ਆਪਾਂ ਨੂੰ ਐਂ ਲੱਗਦਾ ਵੀ ਆਪਣੇ ਮਾਂ ਪਿਓ ਅਨਪੜ੍ਹ ਨੇ ਇਹਨਾਂ ਨੂੰ ਬਾਹਲੀ ਨੌਲੇਜ ਨਹੀਂ ਆ ਪਰ ਉਹ ਆਪਾਂ ਰੋਕ ਟੋਕ ਕਰਦੇ ਪੁੱਤ ਆਹ ਨਾ ਕਰ ਹਨਾ ਆਪਾਂ ਉਹ ਚੀਜ਼ ਸਮਝਦੇ ਨਹੀਂ ਆਪਾਂ ਨੇ ਯਾਰ ਨਹੀਂ ਅਸੀਂ ਬਾਹਰਲੀ ਜਨਰੇਸ਼ਨ 'ਚ ਜਾ ਕੇ ਅਸੀਂ ਅਪ ਹੋ ਗਏ ਹਾਂ ਇਹ ਘਰ ਦੇ ਸਾਨੂੰ ਰੋਕ ਟੋਕ ਕਰਦੇ ਆ ਇਹ ਕੋਈ ਮੈਟਰ ਨਹੀਂ ਕਰਦਾ ਇਹਨਾਂ ਨੂੰ ਪਤਾ ਨਹੀਂ ਅਨਪੜ੍ਹ ਨੇ ਪਰ ਜਦੋਂ ਆਪਾਂ ਵੱਡੇ ਹੁੰਦੇ ਹਾਂ ਥੋੜ੍ਹੀ ਆਪਾਂ ਉਹ ਸਮਝ ਆਉਂਦੇ ਹਾਂ ਆਪਾਂ ਨੂੰ ਉਦੋਂ ਅਹਿਸਾਸ ਹੁੰਦਾ ਵੀ ਯਾਰ ਨਹੀਂ ਮੇਰੀ ਜਿਹੜੀ ਮਾਂ ਮੈਨੂੰ ਗੱਲਾਂ ਕਹਿੰਦੀ ਸੀ ਉਹ ਸੱਚੀਆਂ ਸੀ ਤੇ ਉਹ ਮੈਂ ਇੱਦਾਂ ਲਿਖਿਆ ਸੀ ਉਹ ਮੈਂ ਚਲੋ ਦੱਸ ਸੁਣਾ ਹੀ ਦਿੰਦਾ ਤੁਹਾਨੂੰ ਇਹ ਕਹਿੰਦਾ ਹਾਂਜੀ ਹਾਂਜੀ ਉਹ ਕਹਿੰਦਾ ਵੀ ਇਹਨਾਂ ਤੇਰਾ ਇੱਕੋ ਗੱਲ ਕਹਿ ਕੇ ਡਰਾਉਣਾ ਕਿ ਆ ਲੈਂਦੇ ਅੱਜ ਤੇਰੇ ਪਿਓ ਨੂੰ ਘਰ ਤੈਨੂੰ ਭਾ ਕੇ ਸਮਝਾਉਣਾ ਤੇ ਤੇਰਾ ਰੋਜ਼ 100 ਦਾ ਬੁਲਟ ਤੇ ਤੇਲ ਅਡਾਉਣਾ ਤੇਰਾ ਤੇ ਸ਼ਹਿਰ ਜਾਣਾ ਨਿੱਤ ਦਾ ਹੀ ਹੋ ਗਿਆ ਤੂੰ ਸੱਚ ਕਹਿੰਦੀ ਸੀ ਮਾਂ ਮੈਂ ਤੇਰੇ ਕਹਿਣੇ ਚੋਂ ਬਾਹਰ ਹੋ ਗਿਆ ਤੇ ਜਿਸ ਦਿਨ ਦਾ ਮੈਂ ਬਾਹਰ ਆਇਆ ਵਾਂ ਫੋਟੋ ਲਾਉਣੀ ਪੈਂਦੀ ਆ ਫੇਕ ਜੇ ਹੱਸਣ ਦੀ ਤੇ ਤੂੰ ਡਿੱਗੇ ਨੂੰ ਵੀ ਫੂਕਾ ਮਾਰਦੀ ਸੀ ਤੇ ਇੱਥੇ ਆਦਤ ਪਾਲੀ ਆ ਦੁੱਖਾਂ ਨੂੰ ਦੱਬਣ ਦੀ ਤੇ ਜਿਹੜਾ ਪਰਸੋਂ ਕੰਮ ਮਿਲਿਆ ਸੀ ਉਹ ਅੱਜ ਫੇਰ ਛੁੱਟ ਗਿਆ ਇਹ ਹਿੰਮਤ ਨਹੀਂ ਪੈਂਦੀ ਇਹ ਗੱਲ ਮਾਪਿਆਂ ਨੂੰ ਦੱਸਣ ਦੀ ਤੇ ਜਿਹੜਾ ਸਬਜ਼ੀ ਵੀ ਨਖਰਿਆ ਨਾ ਖਾਂਦਾ ਸੀ ਕੱਲ ਰੋਟੀ ਨੂੰ ਤਰਸਦਾ ਸੌਂ ਗਿਆ ਉਹ ਸੱਚ ਕਹਿੰਦੀ ਸੀ ਮਾਂ ਮੈਂ ਤੇਰੇ ਕਹਿਣੇ ਚੋਂ ਬਾਹਰ ਹੋ ਗਿਆ ਤੂੰ ਸੱਚ ਕਹਿੰਦੀ ਸੀ ਮਾਂ ਮੈਂ ਤੇਰੇ ਕਹਿਣੇ ਚੋਂ ਬਾਹਰ ਹੋ ਗਿਆ ਇਹ ਜਦੋਂ ਤੁਸੀਂ ਲਿਖਿਆ ਇਹਦਾ ਮਤਲਬ ਇਹ ਅਸੀਂ ਮੰਨ ਲਈਏ ਵੀ ਤੁਸੀਂ ਉਸ ਵੇਲੇ ਕੈਨੇਡਾ ਸੀ ਤੇ ਤੁਹਾਡੇ ਨਾਲ ਸਾਰਾ ਕੁਝ ਵਾਪਰਿਆ ਸੀਗਾ ਬਿਲਕੁਲ ਜੀ ਬਿਲਕੁਲ ਜੀ ਪਤਾ ਕੀ ਜੀ ਇਹ ਜਦੋਂ ਆਪਾਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਵੀਰੋ ਆਪਾਂ ਬਾਹਰ ਆਉਂਦੇ ਹਾਂ ਆਪਾਂ ਮਾਂ ਪਿਓ ਤੋਂ ਦੂਰ ਹੁੰਦੇ ਆਪਾਂ ਨੂੰ ਉਦੋਂ ਅਹਿਸਾਸ ਹੁੰਦਾ ਵੀ ਹਾਂ ਯਾਰ ਜਾਂ ਮਾਂ ਘਰੇ ਆਉਂਦੇ ਸੀ ਆਪਾਂ ਤੇ ਕਹਿੰਦੀ ਨਹੀਂ ਰੋਟੀ ਖਾ ਲਾ ਨਹੀਂ ਤਾਂ ਮੈਂ ਰੋਟੀ ਸੁੱਟ ਦੇਣੀ ਖਾਣੀ ਤੇ ਖਾ ਲਾ ਪਰ ਆਪਾਂ ਨੇ ਇਹਨੇ ਸੁੱਟ ਦੇ ਪਰ ਉਹ ਫਿਰ ਵੀ ਉਹਨੂੰ ਆਦਤ ਪਈ ਸੀ ਵੀ ਨਹੀਂ ਨਹੀਂ ਮੈਂ ਸੁੱਟਣੀ ਤੇ ਕੀ ਆ ਇਹਨੇ ਖਾਣੀ ਆ ਬਾਹਰੋਂ ਥੱਕੇ ਆਇਆ ਹਨਾ ਫਿਰ ਬਾਰ ਬਾਰ ਪੁੱਛੀ ਨਾ ਪੁੱਤ ਰੋਟੀ ਖਾਣੀ ਕਿ ਨਹੀਂ ਖਾਣੀ ਮੈਨੂੰ ਦੂਜੀ ਤਰ੍ਹਾਂ ਖਾਣੀ ਦੱਸ ਦੇ ਤੂੰ ਬਾਹਰ ਫਿਰਦਾ ਰਹਿੰਦਾ ਮੈਂ ਤੇਰੇ ਪਿਓ ਨੂੰ ਅੱਜ ਘਰੇ ਵਾਲੇ ਨੇ ਮੈਨੂੰ ਦੱਸਣੀਆਂ ਤੇਰੀਆਂ ਹਰਕਤਾਂ ਤੂੰ ਕਿੱਧਰ ਜਾਣਾ ਕਿਉਂਕਿ ਮਾਂ ਨੂੰ ਪੁੱਤ ਦਾ ਸਾਰਾ ਕੁਝ ਪਤਾ ਹੁੰਦਾ ਪਰ ਉਹ ਫਿਰ ਪਿਓ ਤੋਂ ਪਰਦੇ ਰੱਖਦੀ ਆ ਉਹਨੂੰ ਪਤਾ ਸੀ ਵੀ ਮੈਂ ਵਾਰਾ ਫਿਰਦਾ ਮੈਂ ਗਲੀਆਂ 'ਚ ਜਾਂਦਾ ਪਰ ਫਿਰ ਵੀ ਉਹ ਮੈਨੂੰ ਡਰਾਉਂਦੀ ਸੀ ਵੀ ਤੇਰੇ ਪਿਓ ਨੂੰ ਮੈਂ ਸਾਰਾ ਕੁਝ ਦੱਸ ਦੇਣਾ ਪਰ ਉਹ ਫਿਰ ਵੀ ਮਾਂ ਹੁੰਦੀ ਆ ਮਾਂ ਆਪਣੇ ਬਹੁਤ ਪਰਦੇ ਪਾਉਂਦੀ ਫਿਰ ਮੈਂ ਇੱਧਰ ਆਇਆ ਇੱਧਰ ਉਹ ਫੀਲਿੰਗ ਨਹੀਂ ਮਿਲੀ ਵੀ ਘਰੇ ਆਇਆ ਯਾਰ ਦੋਸਤ ਕੰਮਾਂ ਤੇ ਗਏ ਨੇ ਕੋਈ ਰੋਟੀ ਨਹੀਂ ਕੋਈ ਪਾਣੀ ਨਹੀਂ ਚੁੱਪ ਕਰਕੇ ਬਹਿ ਗਿਆ ਆਣ ਕੇ ਉੱਠਿਆ ਸਵੇਰੇ ਜਾ ਕੇ ਫਿਰ ਕੰਮ ਤੇ ਨਿਕਲ ਗਿਆ ਉਹ ਦਿਲ ਨੂੰ ਨਾ ਬੜੀ ਮਤਲਬ ਝੰਜੋੜਨ ਵਾਲੀ ਗੱਲ ਸੀ ਵੀ ਯਾਰ ਮੈਂ ਬਹੁਤ ਗਲਤ ਸੀ ਉਸ ਟਾਈਮ ਵੀ ਜਦੋਂ ਮੇਰੀ ਮਾਂ ਮੈਨੂੰ ਸਮਝਾਉਂਦੀ ਸੀ ਵੀ ਪੁੱਤ ਇੱਦਾਂ ਨਾ ਕਰੋ ਮੈਨੂੰ ਮੈਂ ਸਿਰ ਦੇ ਉੱਤੋਂ ਦੀ ਕੱਢ ਦਿੰਦਾ ਸੀ ਸਾਰੀਆਂ ਗੱਲਾਂ ਵੀ ਇਹਦੀ ਤੇ ਆਦਤ ਹੈ ਰੋਜ਼ ਰੋਜ਼ ਆਪਾਂ ਨੂੰ ਇਹ ਗੱਲਾਂ ਕਹਿਣ ਦੀ ਪਰ ਉਹ ਬਾਹਰ ਆਣ ਕੇ ਅਹਿਸਾਸ ਹੋਇਆ ਵੀ ਹਾਂ ਯਾਰ ਮੈਂ ਸੱਚੀ ਆਪਦੀ ਮਾਂ ਦੇ ਕਹਿਣੇ 'ਚ ਬਾਹਰ ਸੀ ਵੀ ਮੈਨੂੰ ਇੰਨੀ ਰੋਕ ਟੋਕ ਕਰਦੀ ਸੀ ਵੀ ਮੈਂ ਸਬਜ਼ੀ ਤੋਂ ਬਹਾਨੇ ਮਾਰ ਰਿਹਾ ਮੈਂ ਆਹ ਸਬਜ਼ੀ ਨਹੀਂ ਖਾਣੀ ਮੈਂ ਉਹ ਸਬਜ਼ੀ ਨਹੀਂ ਖਾਣੀ ਮੈਨੂੰ ਆਹ ਸਬਜ਼ੀ ਬਣਾ ਕੇ ਦਿਓ ਮੈਂ ਨਖਰੇ ਕਰਨੇ ਤੇ ਕਈ ਵਾਰ ਇੱਥੇ ਰੋਟੀ ਨੂੰ ਵੀ ਤਰਸਦੇ ਸੌਣਾ ਪੈਂਦਾ ਵੀ ਯਾਰ ਨਹੀਂ ਉਹ ਚੀਜ਼ ਮੈਨੂੰ ਉਸ ਚੀਜ਼ ਫੀਲ ਹੋਈ ਸਾਰੀ ਉਸ ਕਰਕੇ ਫਿਰ ਮੈਂ ਆਪਣੀ ਫੀਲਿੰਗ ਦੇ ਵਿੱਚ ਉਹ ਚੀਜ਼ ਪਾਈ ਸੀ ਵੀਡੀਓ ਦੇ ਵਿੱਚ ਤੁਸੀਂ ਪੋਜ਼ਿਟਿਵ ਲਿਖਦੇ ਹੋ ਜ਼ਿਆਦਾਤਰ ਤੇ ਤੁਸੀਂ ਇੱਕ ਤੁਹਾਡਾ ਜਿਹੜੇ ਬੋਲ ਸਨ ਉਹ ਤੁਸੀਂ ਕਹੇ ਸੀ ਕੁੜੀਏ ਜਿਹੜਾ ਤੇਰੀ ਚੰਗੀ ਫੋਟੋ ਥੱਲੇ ਗਲਤ ਕਮੈਂਟ ਕਰ ਜੇ ਉਹ ਮਰਦ ਥੋੜੀ ਆ ਜਦੋਂ ਤੁਸੀਂ ਇਹ ਪੋਜ਼ਿਟਿਵ ਲਿਖਦੇ ਹੋ ਇੰਨਾ ਲਿਖਦੇ ਹੋ ਪਰ ਅਜਿਹੀ ਇੱਕ ਕਿਹੜੀ ਕੰਟਰੋਵਰਸੀ ਤੁਹਾਡੇ ਨਾਲ ਜੁੜ ਗਈ ਕਿ ਕੁੜੀਆਂ ਦੀ ਬਾਬਤ ਤੁਸੀਂ ਲਿਖਦੇ ਹੋ ਵੀ ਉਹ ਮਰਦ ਨੀ ਜਿਹੜਾ ਤੁਹਾਡੀ ਫੋਟੋ ਥੱਲੇ ਗਲਤ ਕਮੈਂਟ ਕਰ ਜੇ ਇਟ ਮੀਨ ਤੁਸੀਂ ਧੀਆਂ ਭੈਣਾਂ ਦੀ ਬਾਬਤ ਬਹੁਤ ਸੋਹਣੀ ਸੋਚ ਰੱਖਦੇ ਹੋ ਇਹਦਾ ਮਤਲਬ ਤਾਂ ਇਹ ਹੈ ਪਰ ਦੂਜੇ ਪਾਸੇ ਕੁਝ ਭੈਣਾਂ ਵੱਲੋਂ ਕੁਝ ਧੀਆਂ ਵੱਲੋਂ ਤੁਹਾਡੇ ਕੋਈ ਅਜਿਹੀ ਬੋਲ ਬੋਲੇਗੇ ਉਹਦੇ ਟਿੱਪਣੀਆਂ ਮੇਰੇ ਸ਼ਾਇਦ ਗਲਤ ਹੋਣ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਫਿਰ ਤੁਸੀਂ ਉਹਦੇ ਸੀਕੁਐਂਸ ਬਣਾਏ 4 ਉਹਦਾ ਮਤਲਬ ਇਹ ਮੰਨ ਲਈਏ ਵੀ ਤੁਸੀਂ ਜਿਹੜੀ ਗੱਲ ਕਹਿਣਾ ਚਾਹੁੰਦੇ ਸੀ ਸਮਝਾ ਨਹੀਂ ਸਕੇ ਜਾਂ ਫਿਰ ਤੁਸੀਂ ਆਪਣੀ ਉਸ ਗੱਲ ਤੇ ਦ੍ਰਿੜੋ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਜੀ ਮੈਂ ਪਹਿਲੀ ਵੀਡੀਓ ਪਾਈ ਸੀ ਦੀਪ ਗਲਾ ਤੇ ਉਹ ਮੈਂ ਤੇ ਇਸੇ ਕਰਕੇ ਪਾਈ ਵੀ ਹਾਂ ਵੀ ਆਪਾਂ ਕਿਉਂਕਿ ਮੈਂ ਜਿਹੜੇ ਆਪਾਂ ਜਿਹੜੀ ਫੈਮਿਲੀ ਚੋਂ ਨਿਕਲੇ ਹੋਏ ਆਪਾਂ ਜਿਹੜੇ ਲੋਕਾਂ ਚ ਨਿਕਲੇ ਹੋਏ ਨਾ ਆਪਾਂ ਨਹੀਂ ਬਦਲ ਸਕਦੇ ਆਪਾਂ ਆਪਣਾ ਖੂਨ ਨਹੀਂ ਬਦਲ ਸਕਦੇ ਮੈਂ ਉਹ ਦੀਪ ਗਲਾ ਇਸੇ ਕਰਕੇ ਪਾਇਆ ਸੀ ਵੀ ਜਿਸਮ ਨਾ ਦਿਖਾਇਆ ਕਰ ਲੋਕਾਂ ਨੂੰ ਮੈਨੂੰ ਤੇਰਾ ਦੀਪ ਗਲਾ ਪਸੰਦ ਨਹੀਂ ਉਹ ਉਹਦੇ ਵਿੱਚ ਉਹ ਤੋਂ ਬਾਅਦ ਹੀ ਮੈਂ ਕੁਝ ਲੈਣਾ ਇੱਦਾਂ ਦੀਆਂ ਬੋਲੀਆਂ ਸੀ ਵੀ
ਕਲਚਰ ਆਪੋ ਆਪਣਾ ਵੱਖਰਾ ਹੈ, ਫੋਲੋ ਕਰਿਆ ਨਾ ਕਰ ਗੋਰਿਆਂ ਦੇ ਸਟਾਈਲ ਨੂੰ, ਤੇ ਆਪਣੇ ਜਿਹੜੇ ਇਹਨਾਂ ਨੂੰ ਅਣਖਾ ਨਾਂ ਦੀ ਚੀਜ਼ ਦਾ ਕੋਈ ਪਤਾ ਨੀ ਗੋਰਿਆਂ ਨੂੰ, ਤੇ ਜਿਹੜੇ ਆਪਣੇ ਮਾਂ ਬਾਪ ਨੇ ਆਪਣੇ ਪਿਓ ਨੇ ਉਹ ਇੰਨੀ ਕੁ ਜ਼ਿਆਦਾ ਇੱਜ਼ਤ ਤੇ ਗੱਲ ਲੈ ਜਾਂਦੇ ਆ, ਉਹ ਆਪਣੀ ਜਾਨ ਵੀ ਗਵਾ ਦਿੰਦੇ ਆ। ਹੁਣ ਮੈਂ ਕਹਿੰਦਾ ਵਾ ਵੀ ਮੈਂ ਬਾਹਰ ਆ ਗਿਆ ਜੀ, ਮੈਂ ਕਲਚਰ ਨੂੰ ਫੋਲੋ ਕਰੂੰਗਾ, ਕੋਈ ਪ੍ਰੋਬਲਮ ਨਹੀਂ, ਫੋਲੋ ਕਰੂੰਗਾ, ਮੇਰੀ ਭੈਣ ਆਈ ਆ ਉਹ ਫੋਲੋ ਕਰੂਗੀ। ਪਰ ਗੱਲ ਇਹ ਆ ਵੀ ਆਪਾਂ ਤੇ ਬਦਲ ਲਿਆ ਆਪਣੇ ਆਪ ਨੂੰ, ਪਰ ਮੇਰਾ ਜਿਹੜਾ ਪਿਓ ਵਾ ਉਹ ਤੇ ਉੱਥੇ ਹੀ ਅਜੇ, ਮੇਰੀ ਜਿਹੜੀ ਮਾਂ ਵਾ, ਮੇਰਾ ਜਿਹੜਾ ਭਰਾ ਇੰਡੀਆ ਉਹ ਤੇ ਅਜੇ ਉਸੇ ਸੋਚ ਤੇ ਹੀ ਆ ਨਾ, ਉਹਨੂੰ ਬਦਲ ਲਈ ਬਹੁਤ ਟਾਈਮ ਲੱਗਣਾ, ਕਿਉਂਕਿ ਆਪਾਂ ਆਪਣੀ ਜਨਰੇਸ਼ਨ ਅੱਗੇ ਬਦਲ ਸਕਦੇ, ਪਿੱਛੇ ਵਾਲੀ ਨਹੀਂ ਬਦਲ ਸਕਦੇ, ਦਾਦੇ ਨੂੰ ਨਹੀਂ ਬਦਲ ਸਕਦੇ। ਜਦੋਂ ਉਹਨੂੰ ਪਤਾ ਲੱਗੂਗਾ ਵੀ ਮੇਰੀ ਉਹਨੂੰ ਕੋਈ ਜਾਣ ਕੇ, ਹੁਣ ਮੈਂ ਇਹ ਵੀ ਵੀਡੀਓ ਬਣਾਈ ਸੀ ਵੀ ਕੱਲ ਤੇਰੇ ਪਿਓ ਨੂੰ ਇੱਕ ਗੱਲ ਕਹਿ ਗਿਆ ਹਨਾ, ਵੀ ਉਹਨੂੰ ਵੀਡੀਓ ਵਿਖਾ ਕੇ ਕਹਿੰਦਾ ਵੀ ਤੇਰੀ ਕੁੜੀ ਮਸ਼ਹੂਰ ਬੜੀ, ਤੇ ਇਹ ਗੱਲ ਕਿਹਤੋਂ ਜਾਂਦੀ ਜਰੀ ਹਨਾ, ਵੀ ਤੇਰੇ ਪਿਓ ਨੂੰ ਕੋਈ ਇਹ ਗੱਲ ਕਹਿ ਗਿਆ ਗੱਲ ਵੀ ਭਾਊ ਕੀ ਹਾਲ ਚਾਲ ਹੈ, ਵੀਡੀਓ ਵਿਖਾਈ ਉਹਨੇ ਵੀ ਆਹ ਦੇਖ ਤੇਰੀ ਕੁੜੀ ਬੜੀ ਮਸ਼ਹੂਰ ਹੈ ਯਾਰ ਟਿਕਟੋਕ ਤੇ, ਤੇ ਉਹ ਗੱਲ ਕਿਸੇ ਤੋਂ ਜਰੀ ਨਹੀਂ ਜਾਊਗੀ, ਕਿਉਂਕਿ ਮੈਨੂੰ ਕੋਈ ਵਿਖਾਵੇ ਵੀ ਯਾਰ ਹਾਂ ਆਪਣੀ ਆਪਸ ਜਨਰੇਸ਼ਨ ਜਿਹੜੀ ਨਵੀਂ ਹੈ ਉਹਦੀ ਉਹ ਮੈਟਰ ਨਹੀਂ ਗਈ, ਪਰ ਜਿਹੜਾ ਮੇਰਾ ਪਿਓ ਆ ਉਹ ਤੋਂ ਇਹ ਗੱਲ ਜਰੀ ਨਹੀਂ ਜਾਊਗੀ, ਮੇਰੇ ਪਿਓ ਤੋਂ ਇਹ ਗੱਲ ਜਰੀ ਨਾ ਗਈ, ਮੇਰੇ ਭਰਾ ਤੋਂ ਨਾ ਜਰੀ ਗਈ, ਉਹ ਹਮੇਸ਼ਾ ਗਲਤ ਸਟੈਪ ਪੁੱਟੂਗਾ। ਆਪਾਂ ਨੂੰ ਬਹੁਤ ਕੁਝ ਚੇਂਜ ਕਰਨਾ ਪੈਣਾ। ਮੈਂ ਡੀਪ ਗਲਾ ਪਾਇਆ ਸੀ, ਉਹ ਮੈਂ ਇਸ ਕਰਕੇ ਪਾਇਆ ਸੀ ਵੀ ਯਾਰ ਮੇਰੀਆਂ ਜਿਹੜੀਆਂ ਭੈਣਾਂ ਵਾ, ਮੇਰੀਆਂ ਜਿਹੜੀਆਂ ਬਾਹਰਲੀ ਕੰਟਰੀ 'ਚ ਆਈਆਂ ਨੇ, ਲੋਕੀ ਗਲਤ ਕਮੈਂਟ ਕਰਦੇ ਨੇ, ਸਾਨੂੰ ਬਦਲਣਾ ਪੈਣਾ ਵਾ, ਸਾਨੂੰ ਬਦਲ, ਚਲੋ ਨਹੀਂ ਬਦਲਦੇ ਆਪਾਂ, ਪਰ ਆਪਾਂ ਨੂੰ ਕੋਈ ਸੋਚ ਸਮਝ ਕੇ ਚੱਲਣਾ ਪੈਣਾ। ਆਪਾਂ ਸਟਰੀਟਾਂ 'ਤੇ ਨਹੀਂ ਇੱਦਾਂ ਲਗਾਤਾਰ ਆ ਸਕਦੇ ਹਨਾ, ਆਪਾਂ ਪਲਾਜ਼ਿਆਂ 'ਚ ਨਹੀਂ ਜਾ ਸਕਦੇ ਤਾਂ ਵੀ ਆਹ ਕੱਪੜੇ ਪਾ ਕੇ ਜਾਓ ਪਲਾਜ਼ਿਆਂ 'ਚ, ਮੈਂ ਵੀ ਜਾਂਦਾ ਵਾ, ਮੈਂ ਵੀ ਇੰਜੋਏ ਕਰਦਾ ਆਪਣੀ ਲਾਈਫ ਨੂੰ, ਪਰ ਆਪਾਂ ਨੂੰ ਇੱਕ ਵਾਰ ਆਪਣੀ ਬੈਕਗਰਾਉਂਡ ਹਮੇਸ਼ਾ ਯਾਦ ਰੱਖਣੀ ਚਾਹੀਦੀ ਆ। ਜੇ ਮੈਂ ਪਲਾਜ਼ੇ 'ਚ ਜਾ ਰਿਹਾ ਵਾਂ, ਮੇਰੇ ਸਿਰ 'ਤੇ ਪੱਗ ਹੋਵੇ ਨਾ, ਅਤੇ ਮੈਨੂੰ ਲੋਕ ਮੈਂ ਕੁਛ ਵੀ ਕਰ ਰਿਹਾ ਮੈਨੂੰ ਨੋਟਿਸ ਕਰਨ ਵੀ ਆਰਾਮ ਦਾ ਸਰਦਾਰ ਆ, ਜੇ ਮੇਰੀ ਕੋਈ ਭੈਣ ਜਾ ਰਹੀ ਆ, ਜੀਨ ਪਾਓ ਕੋਈ ਪ੍ਰੋਬਲਮ ਨਹੀਂ, ਕੋਈ ਮੈਂ ਕੱਪੜੇ ਤੋਂ ਮੈਨੂੰ ਕੋਈ ਪ੍ਰੋਬਲਮ ਨਹੀਂ, ਕੋਈ ਕੱਪੜਾ ਕਿੱਦਾਂ ਦਾ ਪਾ ਰਿਹਾ ਕਿੱਦਾਂ ਦਾ ਨਹੀਂ ਪਾ ਰਿਹਾ ਮੈਨੂੰ ਕਿਸੇ ਨਾ ਕੋਈ ਉਹ ਮਤਲਬ ਨਹੀਂ। ਪਰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਸੀ ਉਹ 'ਚ ਵੀ ਜਿਹੜਾ ਮੈਨੂੰ ਇਹ ਚੀਜ਼ ਨਹੀਂ ਪਸੰਦ ਵੀ ਆਪਾਂ ਇਹ ਚੀਜ਼ ਨੂੰ ਸੁਧਾਰੀਏ। ਪਰ ਉਹ ਕੀ ਗੱਲ ਹੋ ਗਈ ਵੀ ਕੁੜੀਆਂ ਨੇ ਆਖਤਾ ਵੀ ਕੁਛ, ਕੁੜੀਆਂ ਨੇ ਨਹੀਂ ਆਖਿਆ ਵੀ ਉਹ ਕੁਝ ਇੱਦਾਂ ਦੇ ਵਿੱਚ ਲੋਕ ਸੀ ਕੁੜੀਆਂ ਦੇ, ਚਲੋ ਮੈਂ ਭੈਣਾਂ ਦੀ ਰਿਸਪੈਕਟ ਕਰਦਾ ਸਾਰੀਆਂ ਦੀ, ਮੇਰੀਆਂ ਮੈਨੂੰ 1000 ਤੋਂ ਵੱਧ ਮੈਸੇਜ ਵੀ ਆਇਆ ਮੇਰੀਆਂ ਭੈਣਾਂ ਦਾ 2000 ਤੋਂ ਵੀ, ਵੀਰੇ ਵੀ ਜਿਹੜੀ ਤੁਸੀਂ ਵੀਡੀਓ ਪਾਈ ਆ ਬਹੁਤ ਸੋਹਣੀ ਪਾਈ ਆ, ਡਿਲੀਟ ਨਹੀਂ ਹੋਣੀ ਚਾਹੀਦੀ, ਉਸੇ ਕਰਕੇ ਮੈਂ ਵੀਡੀਓ ਵੀ ਡਿਲੀਟ ਕੀਤੀਆਂ, ਤੁਸੀਂ ਦੇਖਿਆ ਵੀ ਹੋਣਾ। ਤੇ ਪਰ ਕੁਝ ਕੁ ਕੁੜੀਆਂ ਨੇ ਮਤਲਬ ਉਹ ਚੀਜ਼ ਉਹਨਾਂ ਨੂੰ ਨਹੀਂ ਪਸੰਦ ਆਈ ਵੀ ਤੂੰ, ਉਹਨਾਂ ਨੂੰ ਐਂ ਲੱਗਾ ਵੀ ਇਹਨੇ ਸਾਨੂੰ ਹੀ ਬੋਲਤਾ ਵੀ ਅਸੀਂ ਪਲਾਜ਼ੇ 'ਚ ਜਾਂਦੀਆਂ ਅਸੀਂ ਜਾ ਕੇ ਉੱਥੇ ਵੀਡੀਓ ਬਣਾ ਕੇ ਡਾਂਸ ਕਰਕੇ ਵੀਡੀਓ ਬਣਾਉਣੀ, ਸਾਨੂੰ ਬੋਲਤਾ ਜਿੱਥੇ ਜਿੰਮ ਜਾਣ ਨੂੰ। ਪਰ ਜਿੰਮ ਵਾਲੀ ਗੱਲ ਉਹਨਾਂ ਨੇ ਚੁੱਕ ਲਈ, ਪਰ ਉਹਨਾਂ ਜਿਹੜੀਆਂ ਵਿਚਲੀਆਂ ਗੱਲਾਂ ਸੀ ਇੱਜ਼ਤ ਵਾਲੀਆਂ, ਉਹਨਾਂ ਨੇ ਗੱਲਾਂ ਨੂੰ ਬਾਪੂ ਵਾਲੀ ਪੱਗ, ਬਾਪੂ ਦੀ ਇੱਜ਼ਤ, ਉਹ ਚੀਜ਼ਾਂ ਨੂੰ ਉਹਨਾਂ ਇਗਨੋਰ ਕਰਤਾ ਵੀ ਨਹੀਂ ਯਾਰ ਇਹ ਚੀਜ਼ਾਂ ਸਾਨੂੰ ਸਾਈਡ 'ਤੇ ਆ, ਪਰ ਜਿਹੜੀ ਤੂੰ ਜਿੰਮ ਵਾਲੀ ਗੱਲ ਆਖੀ ਉਹ ਮੁੱਦਾ ਚੁੱਕਤਾ। ਉਹ ਫਿਰ ਕੁਝ ਮੁੰਡਿਆਂ ਨੇ ਵੀ ਪਤਾ ਨਹੀਂ ਕੀ ਸੋਚ ਕੇ ਉਹ ਵੀਡੀਓ ਬਣਾਈ ਹਨਾ, ਵੀ ਤੇਰੀ ਸੋਚ ਮਾੜੀ ਆ, ਤੇਰੀ ਨਿਗਾਹ ਮਾੜੀ ਆ, ਆਪਣੀ ਸੋਚ ਚੇਂਜ ਕਰੋ, ਆਪਣੇ ਆਪ ਨੂੰ ਚੇਂਜ ਕਰੋ। ਗੱਲ ਇਹ ਆ ਵੀ ਚੇਂਜ ਤੇ ਹੋ ਜਾਂਦਾ ਹਰ ਕੋਈ, ਇਹ 'ਚ ਕੋਈ ਵੱਡੀ ਗੱਲ ਨਹੀਂ ਆ, ਪਰ ਚੇਂਜ ਜਦੋਂ ਆਪਾਂ ਹੁਣ ਆਪਾਂ ਗੋਰੇ ਵੇਹਨੇ, ਗੋਰੇ ਆਪਣਾ ਇਤਿਹਾਸ ਪੜ੍ਹ ਰਹੇ ਨੇ ਜੀ, ਅਸੀਂ ਗੋਰਿਆਂ ਦੇ ਮਗਰ ਚੱਲ ਰਹੇ ਹਾਂ ਹਨਾ, ਵੀ ਗੋਰਿਆਂ ਦੀਆਂ ਕੁੜੀਆਂ ਆਹ ਕਰਦੀਆਂ, ਗੋਰਿਆਂ ਦੀ ਕੁੜੀਆਂ ਆਹ ਕਰਦੀਆਂ ਸੀ, ਉਹਨੇ ਆਹ ਕੱਪੜਾ ਪਾ ਲਿਆ ਸੀ ਵੀ ਉਹ ਪਾਉਣਾ, ਪਾਓ ਕੋਈ ਪ੍ਰੋਬਲਮ ਨਹੀਂ। ਪਰ ਹਮੇਸ਼ਾ ਮੈਂ ਨਾ ਵੀ ਆਪਾਂ ਬਦਲਾਂਗੇ ਜ਼ਰੂਰ, ਇੱਕ ਦਿਨ ਜ਼ਰੂਰ ਬਦਲਾਂਗੇ, ਹਰ ਇੱਕ ਆਪਾਂ ਜਨਰੇਸ਼ਨ ਆਪਣੀ ਆਪਾਂ ਬਾਹਰ ਆ ਗਏ ਆਪਾਂ ਬਦਲਾਂਗੇ, ਪਰ ਆਪਾਂ ਕਮ ਸੇ ਕਮ ਜਿਹੜੇ ਆਪਾਂ ਪਿੱਛੇ ਛੱਡ ਗਏ ਹਾਂ ਉਹਨਾਂ ਨੂੰ ਮਰਨ ਦੇ ਕੰਢੇ 'ਤੇ ਨਾ ਖੜੇ ਕਰੀਏ ਵੀ ਉਹਨੂੰ ਕੋਈ ਜਾ ਕੇ ਵੀਡੀਓ ਵਿਖਾਵੇ ਮੇਰੇ ਪਿਓ ਨੂੰ, ਮੇਰੇ ਭਰਾ ਨੂੰ, ਯਾਰ ਤੇਰੀ ਭੈਣ ਤੇ ਬੜੀ ਮਸ਼ਹੂਰ ਹੋ ਗਈ ਹੈ ਯਾਰ, ਅਤੇ ਉਹ ਤੋਂ ਇਹ ਚੀਜ਼ ਨਹੀਂ ਜਰੀ ਜਾਊਗੀ। ਹਾਂਜੀ, ਜਿਹੜੇ ਗੀਤ 'ਤੇ ਤੁਹਾਡੇ ਕੰਟਰੋਵਰਸੀ ਹੋਈ ਹੈ, ਤੁਸੀਂ ਉਸਦੇ ਚਾਰ ਸੀਕੁਐਂਸ ਬਣਾਏ, ਉਹਨਾਂ ਵਿੱਚੋਂ ਤੁਸੀਂ ਅਸਲ ਵਿੱਚ ਕਹਿਣਾ ਕੀ ਚਾਹੁੰਦੇ ਹੋ, ਸੁਣਾਓਗੇ ਸਾਡੇ ਦਰਸ਼ਕਾਂ ਨੂੰ, ਦੱਸੋਗੇ ਪਲੀਜ਼। ਹਾਂਜੀ ਹਾਂਜੀ, ਉਹ ਨਾ ਜਿਸ ਤਰ੍ਹਾਂ ਮੈਂ ਹੁਣ ਜਿੱਦਾਂ ਚੌਥਾ ਭਾਗ ਮੇਰਾ ਆਇਆ, ਉਹ ਜਿਸ ਤਰ੍ਹਾਂ ਕੁੜੀਆਂ ਹੁਣ ਆਪਾਂ ਜਾ ਕੇ ਕੁੜੀ ਨੂੰ ਕਹਿੰਦੇ ਸਤਿ ਸ਼੍ਰੀ ਅਕਾਲ ਭੈਣ, ਉਹ ਵੀ ਕਹਿੰਦੀ ਹੋਰ ਉਸਤਾਦ, ਹੋਰ ਬਾਬੇ ਕੀ ਹਾਲ ਚਾਲ ਨੇ, ਵੀ ਉਹ ਚੀਜ਼ ਨਾ ਬੜੀ ਔਕਵਰਡ ਜਿਹੀ ਲੱਗਦੀ ਵੀ ਯਾਰ ਮਤਲਬ ਨਹੀਂ ਇਹ ਚੀਜ਼ ਚਾਹੀਦੀ ਵੀ ਜੇ ਮੈਂ ਤੈਨੂੰ ਭੈਣ ਕਹਿ ਰਿਹਾ ਵੀਰੇ ਕਹਿ ਦੇ, ਤੇ ਉਹ ਚੀਜ਼ 'ਤੇ ਮੈਂ ਹੁਣ ਲਿਖਿਆ ਸੀ ਕਹਿੰਦਾ ਵੀ ਮੈਂ ਤੈਨੂੰ ਸੁਣਾਉਂਦਾ ਸਾਰਾ। ਹਾਂਜੀ, ਕਹਿੰਦਾ ਆਪੇ ਖੁਦ ਨੂੰ ਰੰਨ ਤੇ ਰਕਾਨ ਕਹਿਣ ਲੱਗ ਪਈ, ਚੰਗੇ ਭਲੇ ਘਰ ਦੀ ਕੁੜੀ ਬਾਬੇ ਬਾਬੇ ਕਹਿਣ ਲੱਗ ਪਈ, ਤੇ ਮੁੰਡਿਆਂ ਦੇ ਸੁਣਿਆ ਸਟਾਈਲ 'ਚ ਰਹਿਣ ਲੱਗ ਪਈ, ਤੇ ਕਹਿੰਦਾ ਸਲੂਟ ਉਹਨਾਂ ਨੂੰ ਆ ਜੋ ਰੋਜ਼ ਲਾਈਟਾਂ 'ਤੇ ਖੜਦੀਆਂ ਨੇ ਕਿਸਾਨੀ ਹੱਕ 'ਚ, ਤੇ ਕੱਲ੍ਹ ਇੱਕ ਲੱਭਦੀ ਫਿਰਦੀ ਸੀ ਵਿਊ ਪਲਾਜ਼ੇ 'ਚ ਨੱਚ ਕੇ ਵੀਡੀਓ ਬਣਾਉਣ ਦਾ, ਜਦ ਅਗਲੀ ਦੇ ਘਰ ਦੇ ਹੀ ਓਪਨ ਮਾਈਂਡਡ ਨੇ, ਫਿਰ ਸਾਨੂੰ ਹੱਕ ਥੋੜ੍ਹੀ ਕਿਸੇ ਨੂੰ ਕੁਝ ਕਹਿਣ ਦਾ, ਤੇ ਕਹਿੰਦਾ ਫਾਇਦਾ ਨਹੀਂ ਵਿਆਹ 'ਚ ਆਰਕੈਸਟਰਾਂ 'ਤੇ ਪੈਸਾ ਲਾਉਣ ਦਾ, ਸੱਚੀ ਮਜ਼ਾ ਆਇਆ ਪਿਆ ਟਿਕਟੋਕ ਚਲਾਉਣ ਦਾ, ਤੇ ਨਵਾਂ ਹੀ ਟ੍ਰੈਂਡ ਚੱਲਿਆ fans.com ਦਾ, ਤੇ ਕਹਿੰਦਾ ਜਿਹਨੂੰ ਪਿੰਡ ਦੁੱਧ ਤੋਂ ਵੀ ਐਲਰਜੀ ਸੀ ਉਹ ਵੀ ਕਹਿੰਦੀ ਹੈ ਮਜ਼ਾ ਆ ਗਿਆ ਭੰਗ ਦੇ ਸਰੂਰ 'ਚ ਰਹਿਣ ਦਾ, ਜਦ ਅਗਲੀ ਦੇ ਘਰ ਦੇ ਹੀ ਓਪਨ ਮਾਈਂਡਡ ਨੇ, ਫਿਰ ਸਾਨੂੰ ਹੱਕ ਥੋੜ੍ਹੀ ਕਿਸੇ ਨੂੰ ਕੁਝ ਕਹਿਣ ਦਾ, ਜਦ ਅਗਲੀ ਦੇ ਘਰ ਦੇ ਹੀ ਓਪਨ
ਮੈਸੇਜ ਮੈਂ ਭਾਅ ਜੀ ਮੈਸੇਜ ਚਾਰ ਵੀਡੀਓ 'ਚ ਇਹੋ ਹੀ ਦਿੱਤਾ ਵਾ। ਮੈਂ ਨਹੀਂ ਕਹਿੰਦਾ ਚਲੋ ਮੇਰੇ ਖਿਲਾਫ਼ ਪਈਆਂ ਵੀਡੀਓ, ਮੈਂ ਰਿਸਪੈਕਟ ਕਰਦਾ ਉਹਨਾਂ ਦੀਆਂ ਭੈਣਾਂ ਦੀ। ਮੈਂ ਇੱਕ ਭੈਣ ਨੂੰ ਮੈਸੇਜ ਵੀ ਕੀਤਾ ਸੀ, ਮੈਨੂੰ ਕਹਿੰਦੀ ਵੀ ਵੀਰੇ ਕੋਈ ਗੱਲ ਨਹੀਂ ਆਪਾਂ ਵੀਡੀਓ ਆਪਾਂ ਕਰ ਦਿੰਦੇ ਹਾਂ, ਡਿਲੀਟ ਕਰ ਦਿੰਦੇ ਹਾਂ। ਮੈਂ ਕਿਹਾ ਨਹੀਂ ਨਹੀਂ ਭੈਣ, ਤੁਸੀਂ ਵੀਡੀਓ ਪਾਈ ਆ ਨਾ, ਕੋਈ ਗੱਲ ਨਹੀਂ, ਤੁਸੀਂ ਕੋਈ ਸੋਚ ਕੇ ਪਾਈ ਆ ਮੇਰੇ ਖਿਲਾਫ਼, ਮੈਨੂੰ ਕੋਈ ਪ੍ਰੋਬਲਮ ਨਹੀਂ। ਕਿਹਦਾ ਤੁਹਾਡੀ ਵੀਡੀਓ ਨਾਲ ਕੁਝ ਹੋਰ ਚੰਗੇ ਮੈਸੇਜ ਆ ਜਾਣ। ਅਤੇ ਉਹ ਕੁੜੀ ਨੂੰ ਵੀ ਫੀਲ ਹੋਇਆ ਵੀ ਯਾਰ ਹਾਂ, ਇਹ ਬੰਦੇ ਨੇ ਗਲਤ ਵੀਡੀਓ ਨਹੀਂ ਸੀ ਸਾਡੇ ਖਿਲਾਫ਼ ਪਾਈ ਕੋਈ ਵੀ, ਵੀ ਉਹ ਕੁੜੀ ਦੀ ਵਾਹਵਾ ਵੀਡੀਓ ਵੀ ਕਾਫ਼ੀ ਵਾਇਰਲ ਹੋਈ ਸੀ ਵੀ ਮੇਰੇ ਖਿਲਾਫ਼ ਸੀ ਵੀਡੀਓ ਦੇ। ਪਰ ਉਹਨੂੰ ਵੀ ਕੁੜੀ ਨੂੰ ਅਹਿਸਾਸ ਹੋਇਆ ਵੀ ਯਾਰ ਮੈਂ ਬਹੁਤ ਗਲਤ ਕਰਤਾ, ਕਹਿੰਦੀ ਵੀਰੇ ਹੁਣ ਮੈਂ ਡਿਲੀਟ ਵੀ ਨਹੀਂ ਕਰ ਸਕਦੀ ਵੀ ਲੋਕਾਂ ਨੇ ਕਹਿਣਾ ਵੀ ਇਹ ਸਟੈਂਡ ਛੱਡ ਗਈ, ਪਰ ਕਹਿੰਦੀ ਵੀ ਮੈਨੂੰ ਇਹ ਚੀਜ਼ ਪਹਿਲਾਂ ਪਤਾ ਹੁੰਦੀ ਨਾ ਵੀ ਤੁਸੀਂ ਐਸ ਫੀਲਿੰਗ ਨਾਲ ਲਿਖਿਆ ਵਾ, ਹੈ ਨਾ। ਕਹਿੰਦੀ ਮੈਂ ਕਦੇ ਵੀ ਤੁਹਾਡੇ ਖਿਲਾਫ਼ ਵੀਡੀਓ ਨਹੀਂ ਪਾਉਂਦੀ। ਮੈਂ ਮੇਰਾ ਕਿਸੇ ਕੁੜੀ ਨਾਲ ਕੋਈ ਰੋਸ ਨਹੀਂ, ਕਿਸੇ ਮੇਰੀ ਭੈਣ ਨਾਲ ਮਤਲਬ ਮੈਨੂੰ ਹੇਟ ਨਹੀਂ ਹੈ ਵੀ ਮੈਂ ਆਪ ਕੁੜੀਆਂ ਨੂੰ ਪਸੰਦ ਨਹੀਂ ਕਰਦਾ ਜਾਂ ਕੁੜੀਆਂ ਨੂੰ ਨਫ਼ਰਤ ਕਰਦਾ। ਗੱਲ ਇੱਦਾਂ ਦੀ ਨਹੀਂ, ਗੱਲ ਇਹ ਆ ਵੀ ਜੇ ਤੁਸੀਂ ਇਹ ਚੀਜ਼ ਕਰੋਗੇ ਨਾ ਤੇ ਅਸੀਂ ਵੀ ਤੁਹਾਡੇ ਮਗਰ ਲਾ ਕੇ ਇਹ ਕੰਮ ਕਰਾਂਗੇ ਤੇ ਸਾਡੀ ਸਾਰੀ ਜਨਰੇਸ਼ਨ ਖਤਮ ਹੋ ਜਾਣੀ। ਅਸੀਂ ਪੱਗਾਂ ਬਚਾਉਣੀਆਂ, ਚੁੰਨੀਆਂ ਬਚਾਉਣੀਆਂ, ਕਿਤੇ ਨਾ ਕਿਤੇ ਤੇ ਪਾਓ। ਮੈਂ ਤਾਂ ਇਹੋ ਮੈਂ ਆਪਣੇ ਫਰੈਂਡ ਸਰਕਲ ਨੂੰ ਇਹੋ ਗੱਲ ਕਹਿੰਦਾ ਨਾ ਵਾ, ਜੇ ਮੇਰੇ ਕੋਈ ਫਰੈਂਡ ਕੁੜੀ ਆ ਕੋਈ ਮੁੰਡਾ, ਮੈਂ ਕਹਿੰਦਾ ਨਾ ਯਾਰ ਐਤਵਾਰ ਦੇ ਐਤਵਾਰ ਇੱਕ ਦਿਨ ਕੱਢ ਕੇ ਨਾ ਸਿਰਫ ਘੰਟਾ ਕੱਢ ਕੇ, ਘੰਟਾ ਇੱਕ ਪੱਗ ਸਿਰ ਤੇ ਜ਼ਰੂਰ ਬੰਨਿਆ ਕਰੋ ਵੀ ਪਤਾ ਤੇ ਲੱਗੇ ਵੀ ਪੱਗ ਚੀਜ਼ ਕੀ। ਸਿਰਫ ਇੱਕ ਘੰਟਾ ਐਤਵਾਰ ਕੱਢ ਕੇ, ਜਿਹੜਾ ਕਟਿੰਗ ਵਾਲਾ ਵੀ ਆ ਉਹਨੂੰ ਵੀ ਕਹਿੰਦਾ ਵੀ ਇੱਕ ਘੰਟਾ ਪੱਗ ਜ਼ਰੂਰ ਬੰਨਿਆ ਕਰੋ ਸਿਰ ਤੇ, ਵੀ ਬਹੁਤ ਕੁਝ ਪਤਾ ਲੱਗਦਾ ਪੱਗ ਬੰਨਿਆ ਆਪਾਂ ਨੂੰ ਬਹੁਤ ਅਕਲ ਆਉਂਦੀ ਹੈ। ਮੈਂ ਕੁੜੀਆਂ ਨੂੰ ਵੀ ਇਹ ਗੱਲ ਕਹਿੰਦਾ ਨਾ ਵੀ ਭੈਣ ਮੇਰੀਆਂ ਜਿੰਨੀਆਂ ਫਰੈਂਡ ਸਰਕਲ ਹੈ ਵੀ ਹਮੇਸ਼ਾ ਇੱਕ ਦਿਨ ਸੂਟ ਚੁੰਨੀ ਜ਼ਰੂਰ ਪਾਇਆ ਕਰੋ। ਆਪਾਂ ਜੀਨ ਟੌਪ ਤੇ ਆਪਾਂ ਪਾਉਂਦੇ ਹੀ ਰਹਿੰਦੇ ਹਾਂ, ਪਰ ਇੱਕ ਦਿਨ ਹਮੇਸ਼ਾ ਚੁੰਨੀ ਤੇ ਸੂਟ ਤੇ ਪੱਗ ਜ਼ਰੂਰ ਬੰਨਿਆ ਕਰੋ, ਵੀ ਇਹਦੇ ਨਾਲ ਆਪਾਂ ਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ। ਮੈਂ ਕਿਸੇ ਕੁੜੀ ਨਾਲ ਮੇਰਾ ਰੋਸ ਨਹੀਂ, ਮੈਂ ਤੇ ਅੱਜ ਵੀ ਰਿਕੁਐਸਟ ਕਰਦਾ ਕਿ ਭਾਅ ਜੇ ਮੈਨੂੰ ਨਾ ਸਮਝ ਲੱਗੇ, ਨਾ ਸਮਝ ਲੱਗੇ ਤੇ ਮੈਂ ਡੀਪ ਗਲਾ 5 ਵੀ ਬਣਾਵਾਂ, ਹੈ ਨਾ, ਤੇ ਮੈਂ ਬਣਾਊਂਗਾ ਜ਼ਰੂਰ ਜੇ ਨਾ ਆਪਣਾ ਕੁਛ ਇੱਦਾਂ ਦਾ ਹੋਇਆ। ਪਰ ਮੇਰਾ ਕਿਸੇ ਕੁੜੀ ਨਾਲ ਰੋਸ ਨਹੀਂ, ਕਿਸੇ ਕੁੜੀ ਨੂੰ ਮੈਂ ਮਾੜਾ ਨਹੀਂ ਕਹਿੰਦਾ, ਰਿਸਪੈਕਟ ਕਰਦਾ ਸਾਰਿਆਂ ਦੀ। ਗੱਲ ਮੇਰੀ ਇਹੋ ਹੀ ਆ, ਬਸ ਮੈਂ ਸਮਝਾਉਣਾ ਚਾਹੁੰਦਾ ਸੀ। ਤੁਸੀਂ ਇਸ ਵੀਡੀਓ ਦੇ ਰਾਹੀਂ ਇਹ ਕਹਿ ਸਕਦੇ ਹੋ, ਸ਼ਬਦ ਬੋਲ ਸਕਦੇ ਹੋ ਵੀ ਜੇ ਕਿਸੇ ਦੀ ਭਾਵਨਾ ਨੂੰ, ਮੇਰੀ ਭਾਵਨਾ ਨਹੀਂ ਸੀ, ਪਰ ਜੇ ਕਿਸੇ ਦੀ ਭਾਵਨਾ ਨੂੰ ਦਿਲੀ ਠੇਸ ਪਹੁੰਚੀ ਹੋਵੇ, ਮੈਂ ਅਫਸੋਸ ਜ਼ਾਹਿਰ ਕਰਦਾ। ਬਿਲਕੁਲ ਬਿਲਕੁਲ ਜੀ, ਮੈਂ ਉਹੀ ਕਹਿੰਦਾ ਨਾ, ਜੇ ਮਤਲਬ ਮੇਰੀ ਭੈਣਾਂ ਨੂੰ ਇਹ ਵੀਡੀਓ ਜਾਂ ਕਿਸੇ ਕੁੜੀ ਨੂੰ ਇਹ ਲੱਗਾ ਵੀ ਯਾਰ ਇਹ ਮੇਰੇ ਤੇ ਪਰਸਨਲ ਅਟੈਕ ਹੋਇਆ ਵਾ ਜਾਂ ਮੇਰੀ ਭਾਵਨਾ ਨੂੰ ਠੇਸ ਪਹੁੰਚੀ ਆ, ਮੈਂ ਸੱਚਾ ਵਾ, ਮੈਂ ਮੁਕਰੂੰਗਾ ਨਹੀਂ, ਮੈਂ ਆਪਣੀ ਜਗ੍ਹਾ ਤੇ ਸਟੈਂਡ ਰੱਖਿਆ ਵਾ। ਪਰ ਫਿਰ ਵੀ ਜੇ ਕਿਸੇ ਦੀ ਦਿਲ ਨੂੰ ਇਹ ਠੇਸ ਪਹੁੰਚੀ ਆ ਇਹ ਵੀਡੀਓ ਤੋਂ, ਉੱਥੋਂ ਮੈਂ ਮਾਫ਼ੀ ਮੰਗਦਾ ਵਾ। ਉਹਨੂੰ ਪਲੀਜ਼ ਇਹ ਚੀਜ਼ ਨੂੰ ਵੇਖਣਾ ਚਾਹੀਦਾ ਵਾ, ਸੁਣਨਾ ਚਾਹੀਦਾ ਵੀ ਹਾਂ ਯਾਰ ਵੀ ਆਹ ਵੀਡੀਓ ਵਿੱਚ ਕੀ ਮਤਲਬ। ਇਹ ਤੁਹਾਡੀ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਇਸ ਗੱਲ ਨੂੰ ਸਮਝਦੇ ਹੋ। ਹਾਂਜੀ, ਇੱਕ ਨਾ ਤੁਸੀਂ ਨਸ਼ਿਆਂ ਦੇ ਉੱਤੇ ਵੀ ਲਿਖਿਆ ਸੀ, ਕੱਲ ਮੈਂ ਸੀਵੀਆਂ 'ਚ ਸੜਦਾ ਆਪਣਾ ਯਾਰ ਵੇਖਿਆ। ਬਿਲਕੁਲ ਬਿਲਕੁਲ ਜੀ, ਹਾਂਜੀ, ਤੁਹਾਡੇ ਨਾਲ ਵਾਪਰਿਆ ਸੀ ਜਾਂ ਤੁਹਾਡਾ ਕੋਈ ਦੋਸਤ ਸੀ ਸੰਗਤ ਹੁੰਦੀ ਹੈ, ਮੇਰੀ ਵੀ ਓਦਾਂ ਦੀ ਸੰਗਤ ਸੀ, ਮੈਂ ਵੀ ਘਰਦਿਆਂ ਤੋਂ ਬਾਹਰ ਸੀ ਕਿਸੇ ਟਾਈਮ, ਤੇ ਮੇਰੇ ਫਰੈਂਡ ਸਰਕਲ ਚ ਕੁਝ ਮੁੰਡੇ ਏਦਾਂ ਦੇ ਸੀ ਵੀ ਜਿਹੜੇ ਡਰੱਗਸ ਕਰਦੇ ਸੀ, ਨਸ਼ੇ ਕਰਦੇ ਸੀ। ਮੈਂ ਵੇਖਦਾ ਸੀ ਵੀ ਯਾਰ ਕਿਸ ਪਾਸੇ ਤੁਰ ਪਏ ਆ, ਹਨਾ। ਉਹ ਮੇਰਾ ਫਰੈਂਡ ਸੀ, ਉਹ ਮਤਲਬ ਸਿੰਗਲ ਸੀ, ਇਹਦੀ ਮੈਰਿਜ ਨਹੀਂ ਹੋਈ ਸੀ, ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਸੀ। ਉਹ ਨਸ਼ੇ 'ਚ ਪੈ ਗਿਆ, ਇਸ ਨਸ਼ੇ 'ਚ ਪੈ ਗਿਆ, ਇਹੋ ਜਿਹਾ ਨਸ਼ੇ 'ਚ ਪਿਆ। ਪਹਿਲਾਂ ਤਾਂ ਉਹਨੇ ਸ਼ੌਂਕ 'ਚ ਸ਼ੁਰੂ ਕੀਤਾ ਵੀ ਸਵਾਸ ਸਵਾਸ 'ਚ, ਹਰ ਇੱਕ ਇਨਸਾਨ ਸਵਾਸ ਸ਼ੌਂਕ 'ਚ ਸ਼ੁਰੂ ਕਰਦਾ, ਪਰ ਉਹ ਫਿਰ ਉਹਦੀ ਆਦਤ ਬਣ ਗਈ। ਉਹ ਆਦਤ ਐਸੀ ਬਣ ਗਈ ਵੀ ਉਹ ਇਸ ਚੀਜ਼ 'ਚੋਂ ਨਿਕਲ ਨਹੀਂ ਸਕਿਆ। ਅਤੇ ਜਦੋਂ ਪਤਾ ਲੱਗਾ ਸਾਨੂੰ ਵੀ ਯਾਰ ਉਹਦੀ ਡੈਥ ਹੋ ਗਈ ਆ, ਫਿਰ ਉਹ ਫੀਲ ਇੰਨਾ ਅੰਦਰੋਂ ਰੋਣ ਆਇਆ ਵੀ ਯਾਰ ਕੀ ਹੋਇਆ। ਜਦੋਂ ਅੱਖਾਂ ਸਾਹਮਣੇ ਜਾ ਕੇ ਉਹਨੂੰ ਸੜਦੇ ਨੂੰ ਵੇਖਿਆ ਵੀ ਯਾਰ ਕੱਲ੍ਹ ਮੇਰੇ ਨਾਲ ਇੱਥੇ ਚੇਅਰ ਦੇ ਨਾਲ ਚੇਅਰ ਡਾਗੇ ਬੈਠਾ ਸੀ, ਅੱਜ ਉਹ ਸੜ ਰਿਹਾ ਵਾ, ਵੀ ਮੇਰਾ ਜਿਹੜਾ ਜਿਗਰੀ ਜ਼ਾਰ ਸੀ ਉਹ ਨਸ਼ੇ 'ਚ ਪੈ ਕੇ ਅੱਜ ਸਿਵਿਆਂ 'ਚ ਸੜ ਰਿਹਾ ਵਾ। ਮੇਰੇ ਜਿਹੜੇ ਦੇਸ਼ ਦਾ ਹਾਲ ਹੈ, ਮੇਰੇ ਪੰਜਾਬ ਦਾ ਜਿਹੜਾ ਹਾਲ ਆ, ਸਹੁੰਆਂ ਖਾ ਕੇ ਗੁਰਖਾ ਸਾਹਿਬ ਦੀਆਂ, ਵੀ ਮੈਂ ਉਹ 'ਚ ਰੁੜਦਾ ਪੰਜਾਬ ਦੇਖਿਆ, ਵੀ ਮੈਨੂੰ ਉਹ ਬਹੁਤ ਜ਼ਿਆਦਾ ਫੀਲ ਹੋਈ। ਮੈਂ ਉਹ ਆਪਣੀ ਫੀਲਿੰਗ ਨਾਲ ਲਿਖਿਆ ਸੀ ਸਾਰਾ ਕੁਝ, ਵੀ ਮੈਂ ਅੱਛੀ ਜੋ ਵੇਖਿਆ। ਤੁਸੀਂ ਉਹ ਸੁਣਾ ਸਕਦੇ ਹੋ ਸਾਡੇ ਦਰਸ਼ਕਾਂ ਨੂੰ? ਹਾਂਜੀ ਹਾਂਜੀ ਹਾਂਜੀ, ਉਹ ਏਦਾਂ ਸੀ, ਕਹਿੰਦਾ ਉਹਨੇ ਸ਼ੌਂਕ ਸ਼ੌਂਕ 'ਚ ਨਸ਼ਾ ਲਾਇਆ ਸੀ, ਫਿਰ ਇਹ ਆਦਤ ਉਸ ਤੋਂ ਛੱਡੀ ਨਾ ਗਈ। ਕੱਲ੍ਹ ਦੁਪਹਿਰ ਦਾ ਮੋਟਰ 'ਤੇ ਗਿਆ, ਕਹਿੰਦੇ ਬਾਂਹ 'ਚੋਂ ਸਰਿੰਜ ਉਹ ਤੋਂ ਕੱਢੀ ਨਾ ਗਈ, ਅਤੇ ਉਹਨੂੰ ਮਰੇ ਨੂੰ ਉਹਦੇ ਘਰਦਿਆਂ ਨਵਾਇਆ ਸੀ, ਉਹਨੂੰ ਵਿਆਹਿਆ ਸੀ, ਉਹਨੂੰ ਸਿਹਰਾ ਲਾਇਆ ਸੀ, ਅਤੇ ਮੈਂ ਗਲ ਵਿੱਚ ਨੋਟਾਂ ਦਾ ਪਿਆ ਹਾਰ ਦੇਖਿਆ, ਕੱਲ੍ਹ ਮੈਂ ਸਿਵੇਂ ਸੜਦਾ ਆਪਣਾ ਯਾਰ ਦੇਖਿਆ, ਅਤੇ ਮੈਂ ਮਹਿਫਲ 'ਚ ਬਹਿ ਕੇ ਕਿੱਦਾਂ ਪੀਲਾਂ, ਇਹ ਰਹਿੰਦੀ ਜ਼ਿੰਦਗੀ ਕਿੱਦਾਂ ਜੀਲਾਂ, ਅਤੇ ਇਹ ਦਿਲ ਦਾ ਫੱਟ ਮੈਂ ਕਿੱਦਾਂ ਸੇਲਾਂ, ਗੁੜਕਾ ਸਾਹਿਬ ਦੀ ਸਹੁੰ 'ਚ ਰੁੜਦਾ ਮੈਂ ਆਪਣਾ ਪੰਜਾਬ ਦੇਖਿਆ, ਕੱਲ੍ਹ ਮੈਂ ਸਿਵਿਆਂ ਸੜਦਾ ਆਪਣਾ ਯਾਰ ਦੇਖਿਆ, ਕੱਲ੍ਹ ਮੈਂ ਸਿਵਿਆਂ ਸੜਦਾ ਆਪਣਾ ਯਾਰ ਦੇਖਿਆ। ਵੀ ਉਹ ਫੀਲਿੰਗ ਸੀ ਮੇਰੀ ਸਾਰੀ, ਵੀ ਉਹ ਜਦੋਂ ਮਰਿਆ ਉਹਦੇ ਘਰ ਦੇ ਉਹਨੂੰ ਨਵਾ ਰਹੇ ਸੀ, ਹੈ ਨਾ, ਵੀ ਕੁਆਰਾ ਸੀ ਉਹ, ਅਤੇ
ਕੋਈ ਉਹਦਾ ਚਾਚਾ ਉਹਦਾ ਤਾਇਆ ਦੀ ਭੈਣ ਉਹਦੇ ਸਿਹਰਾ ਲਾ ਰਿਹਾ ਵੀ ਮੇਰਾ ਭਰਾ ਵਾ ਕੁਆਰਾ ਸਿਹਰਾ ਲਾ ਰਿਹਾ, ਕੋਈ ਉਹਦੇ ਉਹਦੇ ਗਲ 'ਚ ਕੋਈ ਨੋਟਾਂ ਦਾ ਮਰੇ ਦੇ ਹਾਰ ਪਾ ਰਿਹਾ ਸੀ, ਵੀ ਉਹ ਚੀਜ਼ ਨਾ ਮੈਨੂੰ ਬੜੀ ਫੀਲ ਹੋਈ, ਮੇਰੇ ਦਿਲ ਨੂੰ ਹਰਟ ਕੀਤੀ ਵੀ ਯਾਰ ਕਜਾਜ ਨੂੰ ਜਵਾਨ ਨੂੰ ਜਿਉਂਦੇ ਨੂੰ ਵਿਆਹੁਣਾ ਸੀ, ਅੱਜ ਉਹਨੂੰ ਮਰੇ ਨੂੰ ਉਹਦੀਆਂ ਚਾਹ ਪੂਰੇ ਕਰ ਰਿਹਾ, ਕੋਈ ਉਹਦੇ ਮੂੰਹ 'ਚ ਘਿਓ ਪਾ ਰਿਹਾ ਵਾ, ਵੀ ਉਹਨੂੰ ਮਰੇ ਨੂੰ ਨਵਾਇਆ ਸੀ, ਸਿਹਰਾ ਲਾਇਆ ਸੀ, ਮੈਂ ਉਹਦੇ ਗਲ ਵਿੱਚ ਨੋਟਾਂ ਦਾ ਪਿਆ ਹਾਰ ਦੇਖਿਆ, ਅੱਜ ਮੈਂ ਸਿਵਿਆਂ ਸਰ ਦਾ ਆਪਣਾ ਯਾਰ ਦੇਖਿਆ, ਉਹ ਇਹ ਫੀਲਿੰਗ ਨਾਲ ਲਿਖਿਆ ਹੋਇਆ ਮੇਰਾ ਸੀ ਸਾਰਾ ਕੁਝ ਬਿਲਕੁਲ, ਵੀ ਮੇਰੇ ਪੰਜਾਬ ਕਿੱਧਰ ਜਾ ਰਿਹਾ, ਮੇਰੇ ਪੰਜਾਬ ਦੇ ਲੋਕੀ ਸਹੁੰਆਂ ਖਾ ਕੇ ਵੀ ਅਸੀਂ 15 ਦਿਨਾਂ 'ਚ ਸਹੁੰ ਖਾਂਦੇ ਹਾਂ ਵੀ ਸਭ ਕੁਝ ਖਤਮ ਕਰ ਦਾਂਗੇ, ਉਹ 15 ਦਿਨ 'ਚ ਮੇਰੇ ਹਿਸਾਬ ਨਾਲ ਲੱਖਾਂ ਹੀ ਨੌਜਵਾਨ ਖਤਮ ਹੋਏ ਨੇ ਆ, ਪਰ ਨਸ਼ਾ ਤਾਂ ਨਹੀਂ ਖਤਮ ਹੋਇਆ। ਉਹ ਚੀਜ਼ਾਂ ਮੈਨੂੰ ਬੜੀਆਂ ਹਰਟ ਕੀਤੀਆਂ, ਵੀ ਦੁੱਖ ਸੀ ਮੈਨੂੰ ਵੀ ਮੇਰਾ ਉਹ ਸਰਕਾਰ ਨਾਲ ਵੀ ਦੁੱਖ ਸੀ ਵੀ ਯਾਰ ਮੈਂ ਆਪਣੇ ਆਪ ਜਿਗਰੀ ਯਾਰ ਨੂੰ ਖੋਲਿਆ ਸੀ ਨਸ਼ੇ ਕਰਕੇ, ਵੀ ਉਹ ਫਿਲਮ ਨਾਲ ਮੈਂ ਲਿਖਿਆ ਸੀ ਸਾਰਾ ਕੁਝ। ਹਾਂਜੀ, ਤੁਸੀਂ ਕਿਹੜੇ ਖਾਸ ਕਰਕੇ ਗਾਇਕਾਂ ਤੋਂ ਵੀ ਪ੍ਰਭਾਵਿਤ ਹੋਵੋਗੇ, ਲੇਖਕਾਂ ਤੋਂ ਵੀ, ਕੋਈ ਖਾਸ ਪਸੰਦੀਦਾ ਜਿਨ੍ਹਾਂ ਤੋਂ ਤੁਸੀਂ ਵਿਸ਼ੇਸ਼ ਪ੍ਰਭਾਵਿਤ ਹੋਵੋ? ਪ੍ਰਭਾਵਿਤ ਇੱਕ ਤੇ ਮਤਲਬ ਮੈਂ ਨਾ ਕੁਝ ਸਿੰਗਰਾਂ ਨੂੰ ਗਾਇਕੀ ਕਰਕੇ ਨਹੀਂ, ਨਾ ਮੈਂ ਉਹਨਾਂ ਦੇ ਲਿਖਣ ਕਰਕੇ, ਨਾ ਗਾਉਣ ਕਰਕੇ, ਨਾ ਵਿਤਾਰੇ ਕਰਕੇ, ਮੈਂ ਉਹਨਾਂ ਨੂੰ ਨਾ ਇੱਕ ਚੀਜ਼ ਕਰਕੇ ਲਾਈਕ ਕਰਦਾ, ਪਸੰਦ ਕਰਦਾ। ਕੁਝ ਸਿੰਗਰ ਨੇ ਆਪਣੇ ਜਿਸ ਤਰ੍ਹਾਂ ਆਪਣੇ ਜਸੜ ਭਾਜੀ ਹੋ ਗਏ, ਰਣਜੀਤ ਬਾਵਾ, ਐਮੀ ਵਿਰਕ, ਸਤਿੰਦਰ ਸਰਤਾਜ, ਦਲਜੀਤ ਦੋਸਾਂਝ ਅਤੇ ਆਪਣਾ ਜੋਰਜ ਸਿੱਧੂ, ਮਤਲਬ ਇਹਨਾਂ ਨੂੰ ਮੈਂ ਇਸ ਕਰਕੇ ਪਸੰਦ ਕਰਦਾ ਵੀ ਕਾਸ਼ ਜੇ ਇਹ ਇਨਸਾਨ ਪੱਗ ਬੰਨ ਕੇ ਇੰਡਸਟਰੀ 'ਚ ਨਾ ਆਉਂਦੇ, ਸਾਹਮਣੇ ਨਾ ਆਉਂਦੇ, ਅਤੇ ਸ਼ਾਇਦ ਮੇਰੇ ਪੰਜਾਬ ਦੇ ਹਜ਼ਾਰਾਂ ਮੁੰਡੇ, ਹਜ਼ਾਰਾਂ ਕਿ ਲੱਖਾਂ ਮੁੰਡੇ ਅਜੇ ਕਟਿੰਗ ਵਾਲੇ ਹੁੰਦੇ, ਇਹਨਾਂ ਨੂੰ ਦੇਖ ਕੇ ਅਸੀਂ ਵੀ ਦੇਖਿਆ ਵੀ ਯਾਰ ਹਾਂ ਫਲਾਨਾ ਸਿੰਗਰ ਹੈ ਯਾਰ, ਉਹ ਫਲਾਨੇ ਪੋਜ ਦੀ ਪੱਗ ਬੰਨਦਾ, ਅਸੀਂ ਵੀ ਉਹਨਾਂ ਨੂੰ ਫੋਲੋ ਕੀਤਾ, ਯਾਰ ਫਲਾਨਾ ਮੁੱਛਾਂ ਰੱਖਦਾ। ਅਸੀਂ ਮੇਰੇ ਹਿਸਾਬ ਨਾਲ ਲੱਖਾਂ ਮੁੰਡੇ ਇਹਨਾਂ ਸਿੰਗਰਾਂ ਕਰਕੇ ਪੰਜਾਬ ਦੀ ਅੱਧੀ ਜਵਾਨੀ ਪੱਗਾਂ ਬੰਨਣ ਲੱਗ ਪਈ। ਮੈਂ ਇਸ ਕਰਕੇ ਇਹਨਾਂ ਸਿੰਗਰਾਂ ਨੂੰ ਬਹੁਤ ਜ਼ਿਆਦਾ ਦਿਲੋਂ ਪਸੰਦ ਕਰਦਾ, ਮੈਂ ਨਹੀਂ ਵੀ ਇਹਨਾਂ ਦਾ ਫੈਨ ਹੈ ਬਹੁਤ ਤਕੜਾ, ਪਰ ਮੈਂ ਜੇ ਇਹ ਸਿੰਗਰ ਨਾ ਹੁੰਦੇ, ਇਹ ਪੱਗ ਨੂੰ ਪ੍ਰਮੋਟ ਨਾ ਕਰਦੇ, ਪੱਗ ਬੰਨ ਕੇ ਅੱਗੇ ਨਾ ਆਉਂਦੇ, ਅਤੇ ਜੇ ਹਿਸਾਬ ਨਾਲ ਬੈਕਗਰਾਊਂਡ ਦੇਖੀਏ ਆਪਾਂ ਸਾਰਾ ਪੁਰਾਣੇ, ਜੇ ਆਪਾਂ ਪੁਰਾਣੇ ਸਿੰਗਰ ਦੇਖੀਏ ਜਿਹੜੇ ਵੀ 90 ਦੇ ਦਹਾਕੇ ਦੇ, ਉਹ ਸਾਰੇ ਤਕਰੀਬਨ ਇੱਕ ਅੱਧਾ ਸੀ ਉਹਨਾਂ 'ਚੋਂ ਸਰਦਾਰ, ਬਾਕੀ ਸਾਰੇ ਕਟਿੰਗ ਵਾਲੇ ਸੀ। ਉਹਨਾਂ ਨੂੰ ਫੋਲੋ ਕਰਦੇ ਕਰਦੇ ਲੋਕਾਂ ਨੂੰ ਐਂ ਲੱਗਦਾ ਵੀ ਯਾਰ ਕਟਿੰਗ ਵਾਲਾ ਬੰਦਾ ਸੋਹਣਾ ਲੱਗਦਾ, ਕਟਿੰਗ ਵਾਲਾ ਮੁੰਡਾ ਸੋਹਣਾ ਲੱਗਦਾ, ਵੀ ਪੱਗ ਦਾ ਕੋਈ ਚੱਕਰ ਨਹੀਂ, ਪੱਗ ਦਾ, ਪੱਗ ਅੱਗੇ ਆ ਹੀ ਨਹੀਂ ਸੀ ਰਹੀ। ਪਰ ਜਿਹੜੇ ਹੁਣ ਨਵੀਂ ਜਨਰੇਸ਼ਨ ਦੇ ਸਿੰਗਰ ਆਏ, ਇਹਨਾਂ ਨੇ ਬਹੁਤ, ਮੈਂ ਇਹਦੇ ਨਾਲ ਦਿਲੋਂ ਧੰਨਵਾਦ ਕਰਦਾ ਵੀ ਇਹਨਾਂ ਨੇ ਪੱਗ ਨੂੰ ਪ੍ਰਮੋਟ ਕੀਤਾ, ਜਿੱਦਾਂ ਮਰਜ਼ੀ ਸਿੰਗਰ ਕੋਈ ਪਸੰਦ। ਪਰ ਜਦੋਂ ਇਹ ਧੀਆਂ ਭੈਣਾਂ ਦੇ ਉੱਤੇ ਜਾਂ ਫਿਰ ਨਸ਼ਿਆਂ ਨੂੰ ਪ੍ਰਮੋਟ ਕਰਦੇ, ਗੀਤ ਗਾਉਂਦੇ ਆ, ਉਦੋਂ ਨਹੀਂ ਫਿਰ ਲੋਕੀ ਤੁਹਾਨੂੰ ਲੱਗਦਾ ਫੋਲੋ ਕਰਦੇ ਹੋਣਗੇ ਇਹਨਾਂ ਨੂੰ? ਬਿਲਕੁਲ ਬਿਲਕੁਲ ਜੀ, ਪਤਾ ਕੀ ਹੈ ਜੀ, ਦੇਖੋ ਜੇ ਕੋਈ ਗਾਣਾ ਆਉਂਦਾ ਵਾ ਵੀ ਤੂੰ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ, ਮਰ ਗਿਆ, ਲੁੱਟ ਗਿਆ, ਹੈ ਨਾ, ਜੇ ਆਪਣੇ 'ਤੇ ਸੈਡ ਗਾਣਾ ਅਸਰ ਕਰਦਾ ਨਾ, ਜੇ ਦਰਦ ਵਾਲਾ ਗਾਣਾ ਆਪਣੇ 'ਤੇ ਅਸਰ ਕਰਦਾ ਵੀ ਹਾਂ ਸੈਡ ਗਾਣਾ ਚੱਲ ਰਿਹਾ, ਮੈਂ ਸੈਡ ਹੋ ਰਿਹਾ, ਮੈਂ ਉਹਦੇ ਸੈਡ ਫੀਲਿੰਗ 'ਚ ਨਸ਼ਾ ਕਰ ਰਿਹਾ ਜਾਂ ਪੀ ਰਿਹਾ ਕੁਛ, ਹੈ ਨਾ, ਗਾਣਾ ਲਾ ਕੇ ਸੈਡ ਦਰਦ ਭਰਿਆ ਵੀ ਯਾਰ ਆਹ ਤਾਂ ਮੇਰੇ 'ਤੇ ਲਿਖਤਾ ਦਰਦ ਵਾਲਾ ਗਾਣਾ ਇਹਨੇ, ਜੇ ਆਪਣੇ 'ਤੇ ਸੈਡ ਗਾਣਾ ਅਸਰ ਕਰ ਰਿਹਾ ਨਾ, ਫਿਰ ਮਤਲਬ ਵੀ ਆਪਣੇ 'ਤੇ ਬੰਦੂਕ ਵਾਲਾ ਗਾਣਾ ਵੀ ਅਸਰ ਕਰ ਰਿਹਾ, ਫਿਰ ਆਪਣੇ 'ਤੇ ਸ਼ਰਾਬ ਵਾਲਾ ਗਾਣਾ ਵੀ ਅਸਰ ਕਰ ਰਿਹਾ, ਨਸ਼ੇ ਵਾਲਾ ਗਾਣਾ ਵੀ ਅਸਰ ਕਰ ਰਿਹਾ। ਅਸਰ ਗਾਣਾ ਅਸਰ ਜ਼ਰੂਰ ਕਰਦਾ, ਇਹ ਨਹੀਂ ਹੈ ਵੀ ਗਾਣਾ ਅਸਰ ਜ਼ਰੂਰ ਨਹੀਂ ਕਰਦਾ, ਗਾਣਾ ਅਸਰ ਕਰਦਾ ਹੀ ਕਰਦਾ, ਭਾਵੇਂ ਉਹ ਸੈਡ ਗਾਣਾ, ਭਾਵੇਂ ਉਹ ਚੱਕਵਾਂ ਗਾਣਾ ਵਾ, ਜਦੋਂ ਬੈਠੀ ਹੋਈ ਹੈ ਸੈਡ ਗਾਣਾ ਚੱਲਦਾ ਵਾ ਤਾਂ ਆਪਾਂ ਸੈਡ ਹੋ ਜਾਂਦੇ, ਜਦੋਂ ਚੱਕਵਾਂ ਗਾਣਾ ਫਿਰ ਆਪਾਂ ਭੰਗੜੇ ਪਾਉਣ ਲੱਗ ਪਏ ਨੇ। ਅਸਰ ਜ਼ਰੂਰ ਕਰਦਾ ਆਪਣੀ ਜਨਰੇਸ਼ਨ 'ਤੇ, ਇਹ ਨਹੀਂ ਹੈ ਵੀ ਸੈਡ ਗਾਣਾ ਨਹੀਂ ਅਸਰ ਕਰਦਾ ਅਤੇ ਸ਼ਰਾਬ ਵਾਲੇ ਨਸ਼ੇ ਵਾਲੇ ਗਾਣੇ ਨਹੀਂ ਅਸਰ ਕਰਦੇ, ਇਹ ਅਸਰ ਕਰਦੇ ਜਨਰੇਸ਼ਨ ਨੂੰ, ਹਰ ਇੱਕ ਦੇ ਅਸਰ ਕਰਦੇ ਵੱਖੋ ਵੱਖਰੇ ਤਰੀਕੇ ਨਾਲ। ਫਿਰ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ, ਜਿਵੇਂ ਤੁਸੀਂ ਕਾਫੀ ਲਿਖਦੇ ਹੈਗੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੁਸੀਂ ਚੰਗੇ ਗਾਇਕਾਂ ਨੂੰ ਵੀ ਤੁਸੀਂ ਆਪਣੇ ਜਿਹੜੇ ਗੀਤ ਹੈ ਉਹ ਦਵੋ, ਤੁਹਾਡੇ ਤੋਂ ਉਮੀਦ ਰੱਖਦੇ ਵੀ ਤੁਸੀਂ ਜਿਹੜੇ ਸਮਾਜ ਨੂੰ ਕੋਈ ਦੇਣ ਨਾ ਹੋਵੇ ਐਸੇ ਗੀਤ ਨਹੀਂ ਲਿਖੋਗੇ? ਨਹੀਂ ਜੀ, ਬਿਲਕੁਲ ਬਿਲਕੁਲ, ਮੈਂ ਮਹਾਰਾਜ ਦਾ ਇਹੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ੁਕਰ ਕਰਦਾ ਵੀ ਜੇ ਮੇਰੇ ਤੋਂ ਕੁਝ ਲਿਖਿਆ ਜਾਵੇ ਤੇ ਉਹ ਇਦਾਂ ਦਾ ਲਿਖਿਆ ਜਾਵੇ ਵੀ ਜਿਹੜਾ ਸਾਰੇ ਲੋਕਾਂ ਨੂੰ ਪਸੰਦ ਹੋਵੇ, ਵੀ ਕੁਝ ਗਲਤ ਨਾ ਹੋਵੇ, ਵੀ ਜਿਹਦੇ ਨਾਲ ਮੇਰਾ ਗਾਣਾ ਸੁਣ ਕੇ ਕੋਈ ਗਲਤ ਰਾਹ ਤੇ ਤੁਰੇ, ਮੇਰੇ ਜੋ ਵੀ ਲਿਖਾਂ ਉਹ ਸਮਾਜ ਨੂੰ ਪਸੰਦ ਆਵੇ, ਕੋਈ ਫੈਮਿਲੀ 'ਚ ਬਹਿ ਕੇ ਸੁਣਨ ਵਾਲਾ ਸੁਣ ਸਕੇ। ਹੁਣ ਮੈਨੂੰ ਕਈ ਮੈਸੇਜ ਵੀ ਆਉਂਦੇ ਆ, ਮਤਲਬ ਕਾਫੀ ਏਜ ਦੀਆਂ, ਮਤਲਬ ਆਪਣੀਆਂ ਮਾਵਾਂ ਦਾ ਮੈਨੂੰ ਮੈਸੇਜ ਆਉਂਦੇ ਵੀ ਪੁੱਤ ਵੀ ਆਪਣੀ ਸੋਚ ਜਿਹੜੀ ਨਾ ਬਸ ਇੱਦਾਂ ਹੀ ਰੱਖੀ ਵੀ ਜੋ ਤੂੰ ਲਿਖ ਰਿਹਾ ਵਾ, ਇਹ ਕਿਉਂ ਤਾਂ ਹੁਣ ਅਗਲਿਆਂ ਦੀ ਕੀ ਫੀਲਿੰਗ, ਅਗਲਿਆਂ ਨੇ ਆਪਣੇ 'ਤੇ ਕੀ ਹੰਡਾਇਆ ਜੋ ਮੈਨੂੰ ਇਸ ਮੈਸੇਜ ਕਰ ਰਿਹਾ ਵੀ ਪੁੱਤ ਤੂੰ ਬਹੁਤ ਸੋਹਣਾ ਲਿਖ ਰਿਹਾ, ਬਸ ਇੱਦਾਂ ਦੇ ਹੀ ਮੈਸੇਜ ਦਿੰਦਾ ਰਿਹਾ, ਇੱਦਾਂ ਦਾ ਲਿਖਦੇ ਰਿਹਾ। ਮੈਂ ਕੋਸ਼ਿਸ਼ ਕਰੂੰਗਾ, ਕੋਸ਼ਿਸ਼ ਨਹੀਂ, ਮੈਂ 101% ਕਰੂੰਗਾ ਕਿ ਕੱਲ੍ਹ ਨੂੰ ਜੇ ਮੈਂ ਆਪਣਾ ਗਾਣਾ ਕਰਦਾ ਜਾਂ ਮੈਂ ਕਿਸੇ ਨੂੰ ਲਿਖ ਕੇ ਵੀ ਦਿੰਦਾ ਅਤੇ ਮੇਰੀ ਜਿਹੜੀ ਕਲਮ ਆ ਜਾਂ ਮੇਰਾ ਮਨ ਆ, ਮੇਰਾ ਦਿਲ ਆ, ਉਹ ਕੋਈ ਚੰਗੀ ਚੀਜ਼ ਲਿਖੇ ਜਿਹਨਾਂ ਨਾਲ ਲੋਕਾਂ ਨੂੰ ਵਧੀਆ ਮੈਸੇਜ ਆਵੇ, ਕੋਈ ਗਲਤ ਚੀਜ਼ ਨਾ ਲਿਖੀ ਜਾਵੇ, ਮੈਂ ਤਾਂ ਰੱਬ ਅੱਗੇ ਵੀ ਅਰਦਾਸ ਕਰੂੰਗਾ ਵੀ ਮੈਨੂੰ ਇਹੋ ਜਿਹੀ ਮਤ ਹੀ ਬਖਸ਼ੀ ਵੀ ਗਲਤ ਮਤ ਨਾ ਮੇਰੇ ਦਿਮਾਗ 'ਚ ਆਵੇ, ਨਾ ਜੇ ਮੇਰੇ ਇਹੋ ਜਿਹਾ ਗਾਣਾ ਮੈਂ ਲਿਖ ਵੀ ਦਿੰਦਾ ਅਤੇ ਉਹ ਸਿਰਫ 5-6 ਲੋਕਾਂ ਤੱਕ ਜਾਵੇ, ਅੱਗੇ ਜਾ ਕੇ ਚੱਲੇ ਵੀ ਨਾ, ਅਤੇ ਕੋਈ ਚੰਗੀ ਚੀਜ਼ ਆ ਅਤੇ ਉਹ ਹਰ ਇੱਕ ਦੇ ਘਰ ਘਰ ਜਾਵੇ ਅਤੇ ਹਰ ਇੱਕ ਲੋਕ ਫੈਮਿਲੀ 'ਚ ਬਹਿ ਕੇ
ਕਿ ਤੁਹਾਡੀ ਜਿਹੜੀ ਕਲਮ ਹੈ ਉਹ ਸੱਚ ਦੇ ਨਾਲ ਹਮੇਸ਼ਾ ਪੰਜਾਬ ਪੰਜਾਬੀਅਤ ਦੀ ਬਾਤ ਪਾਉਂਦੀ ਰਹੇਗੀ। ਬਿਲਕੁਲ ਜੀ, ਬਿਲਕੁਲ ਜੀ, ਤੁਹਾਡਾ ਬਹੁਤ ਧੰਨਵਾਦ ਜੀ। ਮੈਂ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ।